हासरस लेखक सरवण सिंह पतंग की पुस्तक है रूड़ियां ते सुते शेर। पहला लेख है, आजा बलाई दोपहरा कट जा। फौज विच भर्ती होण दा हुण उह जज्बा नहीं रहा जिहड़ा पहलां देश प्रेम ते सरहदां दी राखी करन लई हुंदा सी। हुण तां बस फौज दी नौकरी इस महंगाई दे तेज तरार जमाने च सिर्फ रोटी रोजी दा मसला बण के रह गया है। घर मां बाप भैन भाई ते दोस्त मित्रां तों दूर रह के नौकरी करना एक फौजी जवान लई बहुत ही दर्द ते असह पीड़ा हुंदी है। फौजी जवान घर जाण लई छुट्टी दे बहाने लभदे रहिंदे हन। साल च कई बार मां दी मौत जां बाप दी बीमारी दा बहाना आम ही हुंदा है। कई बार जवान बाप दी मौत हो जाण दी वजह नाल छुट्टी गया हुंदा है ते उही बाप खुद अपने लड़के नूं छुट्टी दिवाउण उहदी यूनिट च पहुंच जांदा है। कहिण दा भाव, फौजी जवान दा दिल घर जाण लई उतावला ही रहिंदा है। मैं भी फौज विचों 10 दिन दी छुट्टी लै के आया अपने मद्रासी सीओ दी मेहरबानी करके, क्योंकि जद मेरी उस पास छुट्टी लई पेशी हुई तां उहने पुछया, जवान आप छुट्टी किस काम के लिए जाना मांगता है? मैं क्या जनाब, हमारे घर में हमारी भैंस का कटड़ा सख्त बीमार है सर, बड़ा सीरियस है सर। उन्हें जल्दी जाओ जवान और कटड़े को पीजीआई में दाखिल कराओ आके छुट्टी मंजूर कर देते। पिंड आके मैं शाम नूं एक लंडू जिहा रम दा पैग ला के अपने घर दे बूहे अगे खड़ा लंघदे लोकां नूं फौजी होण दा प्रमाण दे रिहा सी। महंगाई ते बेरोजगारी दे झंबे लोक मुरझाए चेहरे लै के कीड़े मकौड़ियां वांग इधर उधर लंघ रहे सन। मैं सोच रिहा सी चंगी किस्मत नूं, मैं पहले दर्जे च मैट्रिक पास कर ली सी ते अचानक चीन ने सरहद ते हमला करके सुते पे भारत नूं हिलाउण दिता, जो कि गूढ़ी नींद च घुराड़े मार रहा सी। मौके दी प्रधानमंत्री ने समझ लिया सी कि हुण सानूं बॉर्डर ते कोई खतरा नहीं ते ना ही फौज दी ज्यादा जरूरत है। उन्हें तां इत्थों तक आख दिता सी कि फौजियां नूं ऐतवार दी तनखाह नहीं देनी चाहीदी, क्योंकि उह इस दिन वेले मक्खियां मारदे हन जां फिर चोरी छुपे गंदियां आउट ऑफ बाउंड बस्तियां च जा के वीडी दी बीमारी लै आउंदे हन, एड्स दी। बेशक कई निडर किस्म दे फौजियां ने प्रधानमंत्री दे कन्नी गल पा दित्ती सी कि जे सानूं ऐतवार जां छुट्टी दी तनखाह नहीं देनी तां असीं ऐतवार नूं लड़ाई भी नहीं लड़ांगे, भावें देश ते हमला हो जाए। गल उही हुई जिहदा डर सी। अचानक चीन ने लेह लद्दाख च चुप चुपीते हमला कर दिता ते थोड़े चिर च ही सुस्त भारतीं फौज नूं नाकों चने चबा के भारतीय चौंकियां ते कब्जा कर लिया। भारत दा निजाम बड़वाए उठिया ते एमरजेंसी ला के फौज दी अन्नेवाह भर्ती करनी शुरू कर दी। लड़ाई च गोलियां ठंडियां करन लई ना किसे दी लत वेखी ना बांह, लखां दी गिणती च जवान भर्ती कर लए। मेरा भी दा लग गया ते मैं भी एएमसी विच बतौर कलर्क भर्ती हो गया, नहीं तां मैं भी इन्ना मजबूर ते निराश लोकां दी तरह फिरनी ते जपकदा फिरदा। ਇੰਨੇ ਚਿਰ ਨੂੰ ਕੌਲੀ ਚੱਟਾਂ ਦਾ ਕੰਤੀ, ਜੋ ਕਿ ਮੇਰਾ ਕਲਾਸ ਫੈਲੋ ਸੀ, ਉਹ ਡਿੱਗਦਾ ਢਾਂਦਾ ਨਕਲ ਮਾਰ ਕੇ 10ਵੀਂ ਚੋਂ ਲੰਘ ਗਿਆ ਸੀ ਤੇ ਹੁਣ ਜਥੇਦਾਰ ਧੱਕੜ ਸਿੰਘ ਦੀ ਕਿਰਪਾ ਨਾਲ ਪਟਵਾਰੀ ਲੱਗ ਕੇ ਕੰਤੀ ਤੋਂ ਕੁਲਵੰਤ ਸਿੰਘ ਬਣ ਚੁੱਕਾ ਸੀ। ਸਕੂਟਰ ਤੇ ਸਾਹਣ ਵਾਂਗ ਧੌਣ ਕਢਾਈ ਜਾਂਦਾ ਮੈਨੂੰ ਬੂਹੇ ਅੱਗੇ ਖੜਾ ਵੇਖ ਕੇ ਬ੍ਰੇਕ ਮਾਰ ਕੇ ਰੁਕ ਗਿਆ। ਆਪਸੀ ਸੁੱਖ ਸੰਦ ਪੁੱਛਣ ਦੱਸਣ ਤੋਂ ਬਾਅਦ ਮੈਂ ਸੋਚਿਆ ਕਿ ਫਿਰ ਵੀ ਬਚਪਨ ਦਾ ਦੋਸਤ ਹੈ, ਕਿਉਂ ਨਾ ਇਹਨੂੰ ਰਮ ਦੇ ਇੱਕ ਦੋ ਪੈਗ ਲਾਉਣ ਲਈ ਫੋਕੀ ਜੀ ਸੁਲਾਹ ਮਾਰ ਦਈਏ। ਪਰ ਫਿਰ ਖਿਆਲ ਆਇਆ ਕਿ ਮੈਂ ਕੀ ਇਹ ਤੋਂ ਟਿੰਡੀਆਂ ਲੈਣੀਆਂ, ਬਥੇਰੀ ਜੱਟਾਂ ਦੀ ਖੱਲ ਪੱਟ ਕੇ ਆਇਆ ਹੋ। ਉਹ ਕਹਿਣ ਲੱਗਾ, ਚੰਗਾ ਫੌਜੀ ਸਾਹਿਬ, ਮੈਂ ਤੇ ਬਾਬੇ ਛਿੱਤਰਾਂ ਵਾਲੇ ਦੇ ਮੱਥਾ ਟੇਕਣ ਚੱਲਿਆ ਸੀ, ਅੱਜ ਵੀਰਵਾਰ ਕਰਕੇ ਫਿਰ ਕਰਾਂਗੇ ਗੱਲਾਂ। ਮੈਂ ਬਾਬਿਆਂ ਦਾ ਨਾਂ ਸੁਣ ਕੇ ਕਿ ਹੁਣ ਕਿਹੜਾ ਇਹਨੇ ਪੀਣੀ ਹੈ, ਉੱਤੋਂ ਉੱਤੋਂ ਫੋਕੀ ਸੁਲਾਹ ਹੀ ਮਾਰ ਦਈਏ। ਮੈਂ ਕਿਹਾ, ਬਾਈ ਕੁਲਵੰਤ, ਜੇ ਪੈਗ ਸ਼ੈਗ ਲਾ ਲੈਣਾ ਤਾਂ ਆ ਜਾ ਲਾ ਲੈ ਛਿੱਟ। ਮੇਰੇ ਕਹਿਣ ਦੀ ਦੇਰ ਸੀ ਕਿ ਉਹਨੇ ਬਿਜਲੀ ਦੀ ਫੁਰਤੀ ਨਾਲ ਸਕੂਟਰ ਦਾ ਸਟੈਂਡ ਲਾਇਆ ਤੇ ਬੁੱਲਾਂ ਤੇ ਜੀ ਫੇਰਦਾ ਕਹਿੰਦਾ, ਲਿਆ ਚੱਕ ਲਿਆ ਛੇਤੀ, ਤੂੰ ਕਿਹੜਾ ਰੋਜ਼ ਰੋਜ਼ ਕਹਿਣਾ, ਕੰਮ ਤਾਂ ਮੈਨੂੰ ਹੋਰ ਬਥੇਰੇ ਸਨ। ਮੈਂ ਸੋਚਿਆ ਕਾਹਨੂੰ ਜਵਾਬ ਦੇਣਾ, ਐਵੇਂ ਫੌਜੀ ਨਾਰਾਜ਼ ਹੋ। ਮੈਂ ਕਦੇ ਉਹਦੇ ਡਰੰਮ ਰੂਪੀ ਢਿੱਡ ਵੱਲ ਤੇ ਕਦੇ ਬੈਠਕ 'ਚ ਪਈ ਰੰਮ ਦੀ ਅੱਧੀ ਕੁ ਬੋਤਲ ਵੱਲ ਵੇਖੀ ਜਾਵਾਂ, ਜਾਂਦੀ ਏ ਬੁਲਾਏ ਦੁਪਹਿਰਾ ਕੱਟ ਜਾ ਬੜੀ ਗੱਲ ਬਣੀ। ਮੈਂ ਕਿਹਾ, ਯਾਰ ਤੂੰ ਤਾਂ ਬਾਬਿਆਂ ਦੇ ਚੱਲਿਆ ਸੀ, ਕੀ ਚੇਤਾ ਭੁੱਲ ਗਿਆ? ਉਹ ਕਹਿਣ ਲੱਗਿਆ, ਬਾਬਿਆਂ ਨੂੰ ਮਾਰ ਹੁਣ ਗੋਲੀ, ਬਾਬੇ ਰੰਮ ਦਾ ਕੀ ਮੁਕਾਬਲਾ ਕਰਨਗੇ? ਮੀਟ ਸ਼ੀਟ ਵੀ ਬਣਾਇਆ ਹੋ, ਦੂਰੋਂ ਵਾਸ਼ਨਾ ਆਈ ਜਾਂਦੀ ਹੈ। ਕੱਚੇ ਪਚਾਦੇ ਵਾਂਗ ਮੈਂ ਬੈਠਕ 'ਚ ਜਾ ਕੇ ਬੋਤਲ ਉਹਦੇ ਮੂਹਰੇ ਰੱਖ ਦਿੱਤੀ ਤੇ ਆਪ ਹੱਟੀ ਤੋਂ ਪਕੌੜੀਆਂ ਲੈਣ ਚਲਾ ਗਿਆ। ਪਰ ਉਹਦੀ ਦਬਵੀਂ ਆਵਾਜ਼
ਰੱਬ ਨੇ ਦਿੱਤੀਆਂ ਗਾਜਰਾਂ ਵਿੱਚੇ ਰੰਬਾ ਰੱਖ ਮੈਨੂੰ ਸੁਣ ਗਈ। ਉਹਨੇ 15 ਮਿੰਟਾਂ 'ਚ ਬੋਤਲ ਖਾਲੀ ਕਰਕੇ ਫੂਕ ਮਾਰ ਦਿੱਤੀ। ਮੈਂ ਬੈਠਕ 'ਚ ਹੋਰ ਬੋਤਲ ਲੈਣ ਲਈ ਬਾਹਰ ਨਿਕਲਿਆ ਤਾਂ ਕਿਸੇ ਨੇ ਬਾਹਰਲਾ ਗੇਟ ਖੜਕਾ ਦਿੱਤਾ। ਗੇਟ ਖੋਲ੍ਹ ਕੇ ਵੇਖਿਆ, ਅੱਗੇ ਨੰਬਰਦਾਰ ਘੋਟਾ ਸਿੰਘ ਖੜਾ ਸੀ। ਉਹ ਕਹਿਣ ਲੱਗਾ, ਓਏ ਕਾਕਾ, ਤੂੰ ਅਰਜਨ ਸਿੰਘ ਦਾ ਪੁੱਤਰ ਹੈ? ਸੁਣਿਆ ਅਸੀਂ ਭਰਤੀ ਹੋ ਗਿਆ। ਮੈਂ ਤਾਂ ਮਾਮਲਾ ਲੈਣ ਆਇਆ ਸੀ ਤੁਹਾਡੇ ਘਰੋਂ। ਮੈਥੋਂ ਬੋਲਣ ਤੋਂ ਪਹਿਲਾਂ ਹੀ ਬੈਠਕ 'ਚੋਂ ਕੰਤੀ ਬੋਲਿਆ, ਉਹ ਆ ਜਾ ਲੰਘਿਆ ਨੰਬਰਦਾਰਾ, ਕਿਉਂ ਸੰਗੀ ਜਾਂਦਾ ਹੈ? ਇੱਥੇ ਤਾਂ ਫੌਜੀ ਨੇ ਤੀਆਂ ਲਾਈਆਂ ਪਈਆਂ ਹੈ, ਬੜਾ ਦਲੇਰ ਹੈ ਬਾਬੇ ਅਰਜਨ ਸਿੰਘ ਦਾ ਪੋਤਰਾ, ਨਾਲੇ ਤੈਨੂੰ ਪਤਾ ਤਾਂ ਹੈ ਫੌਜੀਆਂ ਦਾ। ਨੰਬਰਦਾਰ ਬੇਸ਼ਰਮੀ ਹਾਸਾ ਹੱਸਦਾ ਬੈਠਕ 'ਚ ਵੜ ਗਿਆ। ਬਈ ਜਗਸੀਰ ਸਿਆਂ, ਹੁਣ ਤਾਂ ਤੈਨੂੰ ਮੀਟ ਦਾ ਬੰਦੋਬਸਤ ਕਰਨਾ ਹੀ ਪਊ, ਨੰਬਰਦਾਰ ਤਾਂ ਮੀਟ ਬਿਨਾਂ ਪੀਂਦਾ ਹੀ ਨਹੀਂ। ਮੈਂ ਕੰਬਦੇ ਹੱਥਾਂ ਨਾਲ ਟਰੰਕ 'ਚੋਂ ਦੂਜੀ ਬੋਤਲ ਕੱਢੀ ਤੇ ਨੇੜੇ ਪਈ ਹੋਰ ਖਾਲੀ ਬੋਤਲ 'ਚ ਅੱਧੀ ਪਾ ਕੇ ਤੇ ਵਿੱਚ ਅੱਧਾ ਪਾਣੀ ਪਾ ਕੇ ਬੈਠਕ 'ਚ ਲਿਆ ਤਰੀ। ਕਾਂਤੀ ਤਾਂ ਪਹਿਲਾਂ ਹੀ ਅੱਧੀ ਪਿਓਰ ਹਰਕੁਲਿਸ ਬੋਤਲ ਸੜਾ ਚੁੱਕਾ ਸੀ, ਇਸ ਕਰਕੇ ਉਹਨੂੰ ਪਤਾ ਨਾ ਲੱਗਿਆ। ਪਰ ਫੱਟੜੀਆਂ ਦੇ ਫੇਟ ਨੰਬਰਦਾਰ ਨੇ ਜਦ ਪਹਿਲਾ ਗਲਾਸ ਭਰ ਕੇ ਅੰਦਰ ਸੁੱਟਿਆ ਤਾਂ ਉਹਨੇ ਸਿਰ ਹਿਲਾਇਆ, ਵਾਹ ਇਹ ਚਲਾਕ ਫੌਜੀਆ। ਉਹਨੂੰ ਦਾਰੂ 'ਚ ਪਾਣੀ ਮਿਲਾਉਣ ਦਾ ਪਤਾ ਲੱਗ ਚੁੱਕਾ ਸੀ। ਜਦ ਉਹਨੇ ਛੇਤੀ ਦੂਜਾ ਗਲਾਸ ਭਰ ਕੇ ਮੂੰਹ ਨੇੜੇ ਕੀਤਾ ਤਾਂ ਮੈਂ ਕਿਹਾ, ਚਾਚਾ ਨੰਬਰਦਾਰਾ ਪਾਣੀ ਤਾਂ ਪਾ ਲੈ। ਕਹਿਣ ਲੱਗਾ, ਕਾਕਾ ਪਾਣੀ ਤੂੰ ਕਿਹੜਾ ਢਿੱਡ 'ਚ ਝੋਨਾ ਲਾਇਆ ਹੈ? ਬੋਤਲ ਖਾਲੀ ਹੋ ਰਹੀ ਸੀ ਤੇ ਮੇਰਾ ਦਿਲ ਬੈਠਦਾ ਜਾ ਰਿਹਾ ਸੀ। ਕੰਤੀ ਕਹਿਣ ਲੱਗਾ, ਫੌਜੀ ਸਾਹਿਬ ਮੈਂ ਤਾਂ ਠੀਕ ਹਾਂ ਪਰ ਨੰਬਰਦਾਰ ਅਜੇ ਕੱਚਾ ਹੈ, ਇਹਦਾ ਧਿਆਨ ਰੱਖਣਾ। ਮੈਂ ਦਿਲ 'ਚ ਕਿਹਾ, ਆਪੇ ਫਾਥੜੀਏ ਤੈਨੂੰ ਕੌਣ ਛੁਡਾਈ। ਮੈਂ ਜਕੋ ਤੱਕੀ 'ਚ ਠੇਕੇ ਤੋਂ ਹੋਰ ਬੋਤਲ ਲੈਣ ਲਈ ਗੇਟ ਖੋਲ੍ਹਿਆ ਕਿਉਂਕਿ ਰੰਮ ਮੁੱਕ ਚੁੱਕੀ ਸੀ। ਕੀ ਵੇਖਿਆ, ਅੱਗੇ ਪਿੰਡ ਦੇ ਚੌਕੀਦਾਰ ਟਹਿਲਾ ਤੇ ਮਹਿਤਾ ਖੜੇ ਸਨ। ਕਹਿਣ ਲੱਗੇ, ਕਾਕਾ ਸੁਣਿਆ ਪਟਵਾਰੀ ਕੁਲਵੰਤ ਸਿੰਘ ਤੇ ਨੰਬਰਦਾਰ ਘੋਟਾ ਸਿੰਘ ਤੁਹਾਡੇ ਘਰ ਬੈਠੇ ਆ। ਬੈਠਕ 'ਚੋਂ ਆਉਂਦੀ ਰੰਮ ਦੀ ਖੁਸ਼ਬੋ ਸਦਕਾ ਉਹਨਾਂ ਦੇ ਬੁੱਲ ਭੁੱਖੀ ਬਿੱਲੀ ਵਾਂਗ ਫਰਕਣ ਲੱਗ ਪਏ। ਅੰਦਰੋਂ ਨੰਬਰਦਾਰ ਨੇ ਚੌਕੀਦਾਰਾਂ ਦਾ ਬੋਲ ਸੁਣ ਕੇ ਆਵਾਜ਼ ਮਾਰੀ, ਓਏ ਆ ਜਾਓ ਮੁਲਾਜ਼ਮੋ, ਇੱਥੇ ਤਾਂ ਫੌਜੀ ਨੇ ਮਹਿਫਲਾਂ ਲਾਈਆਂ ਹੋਈਆਂ ਹੈ, ਆ ਜਾਓ ਲੰਘ ਆਓ ਗਾਹਾਂ। ਉਹ ਬਿਨਾਂ ਕੁਝ ਸੋਚੇ ਗੁਰੂ ਦੇ ਲੰਗਰ ਛਕਣ ਵਾਂਗ ਬੈਠਕ 'ਚ ਆ ਕੇ ਕੁਰਸੀਆਂ 'ਤੇ ਬੈਠ ਗਏ। ਨੰਬਰਦਾਰ ਕਹਿਣ ਲੱਗਾ, ਓਏ ਇਹ ਕੋਈ ਐਰੇ ਗੈਰੇ ਦਾ ਘਰ ਨਹੀਂ, ਅਰਜਨ ਸਿੰਘ ਦੇ ਸ਼ੇਰ ਪੋਤਰੇ ਫੌਜੀ ਦਾ ਘਰ ਹੈ। ਨਹਿਰਾ ਵਗਾ ਦੂ ਦਾਰੂ ਦੀਆਂ, ਮੈਂ ਤੀਜੀ ਬੋਤਲ ਲੈ ਕੇ ਆਇਆ। ਤੇ ਬਿਨ ਬੁਲਾਏ ਮਹਿਮਾਨਾਂ ਨੇ ਮਿੰਟਾਂ 'ਚ ਖਾਲੀ ਕਰਕੇ ਮੰਜੇ ਥੱਲੇ ਰੋੜਤੀ। ਉਹ ਚਾਰੇ ਸ਼ਰਾਬੀ ਹੋ ਚੁੱਕੇ ਸਨ ਤੇ ਮੈਂ ਪਾਗਲ। ਮੈਂ ਬੇਹੋਸ਼ੀ ਜਿਹੀ 'ਚ ਦਿਲ ਨੂੰ ਠੁਮਣਾ ਦੇ ਕੇ ਕਿਹਾ, ਬਾਈ ਹੋਰ ਲਿਆਵਾਂ ਕਿ? ਪਟਵਾਰੀ ਤੇ ਨੰਬਰਦਾਰ ਤਾਂ ਟੁੰਨ ਹੋ ਕੇ ਮੰਜੇ 'ਤੇ ਲੰਮ ਲੇਟ ਹੋ ਗਏ ਪਰ ਚੌਕੀਦਾਰ ਅਜੇ ਖਾਲੀ ਬੋਤਲ ਖੜਕਾ ਕੇ ਮੈਨੂੰ ਹੋਰ ਲਿਆਉਣ ਲਈ ਵੰਗਾਰ ਰਹੇ ਸਨ। ਮੈਂ ਉਹਨਾਂ ਨੂੰ ਕਿਹਾ, ਮੁਲਾਜ਼ਮੋ ਠੀਕ ਹੈ ਕਿ? ਮੇਰੇ ਬੋਲਣ ਤੋਂ ਪਹਿਲਾਂ ਹੀ ਟਹਿਲਾ ਕਹਿਣ ਲੱਗਾ, ਫੌਜੀਆ ਹੁਣ ਕਵੇਲਾ ਜਿਹਾ ਹੋ ਗਿਆ ਤਾਂ ਤੂੰ ਇਉਂ ਕਰ ਵੀ ਸਾਨੂੰ 20-20 ਰੁਪਈਏ ਦੇ ਦੇ, ਅਸੀਂ ਜਾਂਦੇ ਹੋਏ ਠੇਕੇ ਤੋਂ ਫੜ ਲੈ ਜਾਵਾਂਗੇ, ਸਾਨੂੰ ਰੋਟੀ ਖਾਣ ਲੱਗੇ ਪੀਣ ਦੀ ਆਦਤ ਹੈ। ਮੈਂ ਛੇਤੀ ਖੇੜਾ ਚੁਡਾਉਣ ਲਈ ਉਹਨਾਂ ਨੂੰ ਬੇਬੇ ਤੋਂ 40 ਰੁਪਏ ਲਿਆ ਕੇ ਫੜਾ ਦਿੱਤੇ। ਨੰਬਰਦਾਰ ਤੇ ਪਟਵਾਰੀ ਡਿੱਗਦੇ ਢਹਿੰਦੇ ਤੇ ਚੌਕੀਦਾਰ ਧੌਣ ਅਕੜਾ ਕੇ ਗੇਟ ਤੋਂ ਬਾਹਰ ਹੋ ਗਏ। ਮੈਨੂੰ ਤਾਂ ਸਿਰਫ ਨੰਬਰਦਾਰ ਇੰਨਾ ਕਹਿੰਦਾ ਹੀ ਸੁਣਿਆ, ਓਏ ਅੱਜ ਤਾਂ ਪਤੰਦਰੋ ਝੋਟਾ ਚੋਇਆ ਹੈ, ਕੱਲ੍ਹ ਨੂੰ ਕੋਈ ਹੋਰ ਫੌਜੀ ਭਾਲਿਓ। ਮੇਰੇ ਘਰ ਵਾਲੀ ਬਸੰਤ ਕੌਰ 2 ਘੰਟੇ ਤੋਂ ਕਚੀਚੀਆਂ ਵੱਟੀ ਜਾਂਦੀ ਸੀ ਤੇ ਮੈਂ ਕੀੜੀਆਂ ਖਾਧੇ ਕੁੱਤੇ ਵਾਂਗ ਸਿਰ ਜਿਹਾ ਹਿਲਾਉਂਦਾ ਬੇਬੇ ਤੇ ਘਰ ਵਾਲੀ ਦੇ ਪੇਸ਼ ਹੋ ਗਿਆ। ਉਹ ਕਹਿਣ ਲੱਗੀਆਂ, ਹੁਣ ਚੰਗਾ, ਹਰੇ ਕੈਰੇ ਗੈਰੇ ਨੱਥੂ ਖੈਰੇ ਨੂੰ ਆਵਾਜ਼ ਮਾਰ ਲੈਣਾ ਘੁੱਟ ਪੀ ਕੇ, ਅਜੇ ਤਾਂ ਬਹੁਤ ਚਿਰ ਨੌਕਰੀ ਕਰਨੀ ਹੈ, ਐਂ ਦੱਸ ਤੂੰ ਇਹਨਾਂ ਠੱਗਾਂ ਤੋਂ ਟਿੰਡੀਆਂ ਲੈਣੀਆਂ ਸੀ। ਮੈਂ ਕਿਹਾ, ਬੇਬੇ ਜੀ ਦਰਅਸਲ ਖਿਆਲ ਤਾਂ ਮੇਰਾ ਵੀ ਤੁਹਾਡੇ ਵਾਲਾ ਹੀ ਸੀ ਪਰ ਮੈਂ ਬਾਬਿਆਂ ਦਾ ਨਾਂ ਸੁਣ ਕੇ ਫੋਕੀ ਸੁਲ੍ਹਾ ਮਾਰ ਬੈਠਾ ਜੋ ਕਿ ਬਹੁਤ ਮਹਿੰਗੀ ਪੈ ਗਈ। 4 ਆਪ ਸਿਹੜੇ ਮਹਿਮਾਨ ਆਪਣੇ ਘਰ ਜਾ ਕੇ ਬੇਫਿਕਰੀ ਦੀ ਨੀਂਦ ਸੌ ਰਹੇ ਸਨ ਤੇ ਮੈਨੂੰ ਸਾਰੀ ਰਾਤ ਉਸਲ ਵੱਟੇ ਲੈਣ ਲਈ ਛੱਡ ਗਏ। ਅਗਲਾ ਲੇਖ ਹੈ ਸਾਰੀ ਰਾਤ ਦਾ ਪੀਰੀਅਡ। ਤੂੰ ਹੁਣ ਦਲਜੀਤ ਨੂੰ ਫੋਨ ਕਰਕੇ ਵੇਖ ਲੈ, ਕੀ ਪਤਾ ਉਹੀ ਆ ਜਾਵੇ। ਪਰਸੋਂ ਦੇ ਬਿਸਕਟ ਕਢਾ ਕੇ ਰੱਖੇ ਨੇ, ਭੋਲੇ ਹੋ ਜਾਣਗੇ। ਜਸਵੰਤ ਕੌਰ ਨੇ ਸੋਚਾਂ 'ਚ ਪਏ ਗੁਰਨਾਮ ਸਿੰਘ ਨੂੰ ਝੰਜੋੜਿਆ। ਕੋਈ ਕੀਤਾ ਸੀ ਉਹਨੂੰ ਵੀ ਫੋਨ 4-5 ਵਾਰੀ, ਉਹਨੇ ਵੀ ਕਿਹਾ ਕਿ ਮੈਂ ਲੋਹੜੀ 'ਤੇ ਜਾ ਆਇਆ ਸੀ ਸੀਬੋ ਹੋਰਾਂ ਕੋਲ, ਐਤਕੀ ਤੁਸੀਂ ਚੰਡੀਗੜ੍ਹੋਂ ਨਿਰਮਲ ਨੂੰ ਬੁਲਾ ਲਓ। ਨਿਰਮਲ ਤਾਂ ਪਹਿਲਾਂ ਹੀ ਜਵਾਬ ਦੇ ਚੁੱਕਿਆ, ਕਹਿੰਦਾ ਸੀ ਮੈਥੋਂ ਪੈਸੇ ਲੈ ਲਓ ਪਰ ਮੈਂ ਨਹੀਂ ਜਾਣਾ ਉਹਨਾਂ ਅੱਕੜਬਾਜ ਜੀਜਿਆਂ ਦੇ ਪਿੰਡ, ਮੇਰਾ ਤਾਂ ਆਪ ਚਿੱਤ ਠੀਕ ਨਹੀਂ। ਕੁੜੀਆਂ ਨੂੰ ਆਖ ਦਿੰਦੇ ਹਾਂ ਵੀ ਆਪ ਆ ਕੇ ਆਪੋ ਆਪਣੇ ਪੀਪੇ ਲੈ ਜਾਣ। ਗੁਰਨਾਮ ਸਿੰਘ ਨੇ ਕੁੜੀਆਂ ਕੋਲ ਸੰਧਾਰਾ ਲੈ ਕੇ ਜਾਣ ਦੀ ਅਸਮਰਥਤਾ ਪ੍ਰਗਟਾਈ। ਤੂੰ ਬਹਾਨੇ ਨਾ ਬਣਾ,
चुप करके पग बन ते पीपे चुक के बस चढ़ जा। पहला जाई रामपुरे ते फिर सीधा तलवंडी साबो, अथन नू मुड़ आएगा। नाले ऐतकी कुड़िया नू 500-500 दे के आई, बथेरी वध गई है पेंशन। आख के जसवंत कौर ने बिस्कुटां वाले पीपियां नू चुक के गुरनाम सिंह दे हवाले कर दिते। वो बस की पिछली सीट ते बैठा बिस्कुटां वाले पीपियां नू बांदरी दे बच्चे वांग संभालदा, मता कोई वेख ले सीट थले ढक्कण की कोशिश कर रहा सी। कई स्कूल कॉलेज पढ़ने वाले मुंडे धक्कम धक्की होंगे, कहन लगे ओए बाबा कित्थे अड़ाई जाना है, कबाड़ माल घरे टिके नहीं बैठा जाता। मेरे नाल दी सीट ते दो तीन जनानियां होर बैठिया सन। एक होर नौजवानी जना नौजवान जनानी हाथ विच खाद वाली बोरी का झोला लैके बस चढ़ी ते हैरानी नाल सीट ते बैठी एक बजुर्ग माई नू वेख के बोली, मत्था टेक दिया मासी जी, किधर दी तैयारी कीती है? पुत बुढ़ सुहागण होवें तेरे वीर जीण धीए, मैं तो सीतो कोल चली सी तियां दा संधारा दिन। बुढ़ी माई ने कुड़ी दा सिर पलोस के अपने नाल ही बिठा लिया। माई जी, मासी जी, तेरे तो सुख नाल तीन पुत है, भैन नू संधारा दे के आउण वाले नू कानू बुढ़े बारे बसां च जपकदी फिरदे आ। पुत मुंडे आपो अपनी कमी लगे हुए है, उन्हां कोल टाइम कित्थे? बुजुर्ग जनानी ने निरोल कौड़ा झूठ बोलिया। ना मासी ना, तू झूठ बोल रही है। सच्ची गल तो यह है कि अजकल भरावां नू भैणां दा मोह ही नहीं। जे कुड़ियां दो चार दिन मापी मिलन आ भी जाण तां भरजाइयां नक्क चढ़ाउण लग जांदियां। कुड़ियां विचारियां दुखी हो के अपने जवाकां नू लै के रोंदियां धोंदियां, दूजे तीजे दिन ही सहुरी मुड़ जांदियां। उन्हां दियां मावां कलपदियां ही रह जांदियां। मैं तां आप अपनी ननाण मेलो नू बिस्कुट देण चली आं, मेरा तां उहदे नाल बहुत ही प्यार है भैणां वर्गा। ਉਹਦੇ ਵੀਰ ਨੇ ਲੱਤੀ ਨਹੀਂ ਲਾਈ ਜਾਣ ਲਈ, ਇੰਨੀ ਆਖ ਕੇ ਉਹਨੇ ਆਪਣੇ ਬਿਸਕਟਾਂ ਵਾਲਾ ਝੋਲਾ ਘੁੱਟ ਕੇ ਫੜ ਲਿਆ। ਨਾ ਧੀਏ ਨਾ, ਢੱਕੀ ਰਹਿ ਢੱਕੀ ਰਿੱਝਣ ਦੇ, ਪੁੱਤ ਤਾਂ ਰੰਨਾਂ ਦੇ ਨਹੀਂ ਬੱਕਰੀ ਬਣਾ ਕੇ ਰੱਖੇ ਹੋਏ ਆ, ਜਿੱਧਰ ਮਰਜ਼ੀ ਕੰਨ ਮਰੋੜ ਕੇ ਲੈ ਜਾਣ। ਇੱਕ ਹੋਰ ਜਨਾਨੀ ਤੋਂ ਬੋਲਣੋਂ ਨਾ ਰਿਹਾ ਗਿਆ। ਗੁਰਨਾਮ ਸਿੰਘ ਦਾ ਹੱਥ ਸੀਟ ਥੱਲੇ ਰੱਖੇ ਪੀਪਿਆਂ 'ਤੇ ਚਲਾ ਗਿਆ। ਉਹਨੇ ਚੋਰਾਂ ਵਾਂਗ ਪੀਪੇ ਸੀਟ ਥੱਲੇ ਹੋਰ ਧੱਕ ਦਿੱਤੇ, ਮਤਾ ਕਿਸੇ ਨੂੰ ਦਿਸ ਪੈਣ। ਉਹ ਵੀ ਆਪਣੀਆਂ ਧੀਆਂ ਨੂੰ ਸੰਧਾਰਾ ਦੇਣ ਚੱਲਿਆ ਸੀ, ਨੂੰਹਾਂ ਤੋਂ ਚੋਰੀ ਚੋਰੀ। ਅਚਾਨਕ ਹੀ ਇੱਕ 6 ਫੁੱਟ ਲੰਮਾ ਬਜ਼ੁਰਗ ਹੱਥ 'ਚ ਪਿੱਤਲ ਦੇ ਕੋਕਿਆਂ ਨਾਲ ਜੜਿਆ ਖੂੰਡਾ ਕੱਪੜੇ ਨੀਲ ਲੱਗੇ ਸਾਫ਼ ਸੁਥਰੇ ਸਫੈਦ ਸਿਰ 'ਤੇ ਲੜ ਛੱਡ ਕੇ ਬੰਨੀ ਤੁਰਲੇ ਵਾਲੀ ਦਸਤਾਰ 'ਤੇ ਦੂਸਰੇ ਹੱਥ ਵਿੱਚ ਸਟੀਲ ਦਾ ਪੀਪਾ ਲੈ ਕੇ ਬੱਸ 'ਚ ਚੜਿਆ। ਜਦ ਉਹਦੇ ਕੰਨੀ ਜਨਾਨੀਆਂ ਦਾ ਵਾਰਤਾਲਾਪ ਪਿਆ ਤਾਂ ਖੜਾ ਖੜਾ ਬੋਲਿਓ, ਮੇਰੀਓ ਪਿਆਰੀਓ ਮਾਵਾਂ ਧੀਆਂ ਅਤੇ ਭੈਣੋ, ਮੈਂ ਤੁਹਾਡੀ ਸਾਰੀ ਗੱਲ ਸੁਣ ਲਈ। ਮਾਸਟਰ ਤਾਂ ਜਵਾਕਾਂ ਨੂੰ 40 ਮਿੰਟ ਦਾ ਪੀਰੀਅਡ ਲਾਉਂਦਾ, ਪਰ ਇਹ ਤੁਹਾਡੀਆਂ ਸਾਡੀਆਂ ਨੂੰਹਾਂ ਮੁੰਡਿਆਂ ਨੂੰ ਸਾਰੀ ਰਾਤ ਪੜ੍ਹਾਉਣ ਦਾ ਪੀਰੀਅਡ ਲਾਉਂਦੀਆਂ, ਅਤੇ ਕੰਨਾਂ ਦੇ ਕੱਚੇ ਮੁੰਡੇ ਤੋਤੇ ਵਾਂਗ ਰੱਟ ਲੈਂਦੇ ਹਨ ਇਹਨਾਂ ਦੇ ਦਿੱਤੇ ਸਬਕ। ਕੋਈ ਨਰ ਬੱਚਾ ਹੋ ਜੋ ਇਹਨਾਂ ਤੋਂ ਨਾ ਡਰਦਾ ਹੋ। ਮੈਂ ਤਾਂ ਆਪ ਚੱਲਿਆਂ ਧੀਆਂ ਨੂੰ ਸੰਧਾਰਾ ਦੇਣ। ਇਹਨੇ ਆ ਕੇ ਬਜ਼ੁਰਗ ਅੱਖਾਂ ਪਾਣੀ ਨਾਲ ਭਰ ਕੇ ਬੱਸ 'ਚ ਉਤਰ ਗਿਆ, ਉਹਦਾ ਅੱਡਾ ਆ ਗਿਆ ਸੀ। ਧੰਨਵਾਦ। ਅਗਲਾ ਹਾਸਰਸ ਲੇਖ ਹੈ ਸੂਬੇਦਾਰ ਝੰਡਾ ਸਿੰਘ। ਅੱਜ ਸੂਬੇਦਾਰ ਝੰਡਾ ਸਿੰਘ ਦੇ ਗੁਆਂਢ 'ਚ ਮੁੰਡੇ ਦਾ ਮੰਗਣਾ ਸੀ ਅਤੇ ਉਹਨੂੰ ਸ਼ਗਨ 'ਤੇ ਪਹੁੰਚਣ ਲਈ ਸਪੈਸ਼ਲ ਸੱਦਾ ਪੱਤਰ ਦਿੱਤਾ ਗਿਆ ਸੀ। ਦਿੱਤਾ ਵੀ ਕਿਉਂ ਨਾ ਜਾਂਦਾ, ਮੰਗਣੇ ਵਾਲੇ ਮੁੰਡੇ ਦੀ ਮਾਂ ਉਹਦੀ ਸਾਲੀਆਂ ਦੀ ਥਾਂ ਲੱਗਦੀ ਸੀ ਅਤੇ ਉਹਦਾ ਬਾਪ ਝੰਡਾ ਸਿੰਘ ਨਾਲ ਇੱਕੋ ਪਲਟਨ 'ਚ ਨੌਕਰੀ ਕਰਦਾ ਰਿਹਾ ਸੀ। ਉਹ ਸਵੇਰ ਤੋਂ ਹੀ ਮੰਗਣੇ ਦੀਆਂ ਤਿਆਰੀਆਂ 'ਚ ਰੁੱਝ ਗਿਆ। ਉਹਦੀ ਚੇਤਾ ਭੁੱਲਣ ਦੀ ਬਿਮਾਰੀ ਮੁੱਢ ਤੋਂ ਸੀ ਜੋ ਕਿ ਹੁਣ ਤੱਕ ਚੱਲ ਰਹੀ ਸੀ। ਉਸਨੂੰ ਤਾਂ ਕਈ ਵਾਰ ਰੋਟੀ ਖਾਧੀ ਦਾ ਵੀ ਚੇਤਾ ਭੁੱਲ ਜਾਂਦਾ ਅਤੇ ਆਪਣੀ ਪਤਨੀ ਗੁਰਨਾਮ ਕੌਰ ਨੂੰ ਆਖਦਾ, ਲਿਆ ਸੂਬੇਦਾਰਨੀ ਪ੍ਰਸ਼ਾਦੇ ਛੱਕ ਲਈਏ, ਇੱਕ ਵੇਲਾ ਜਿਹਾ ਹੋ ਗਿਆ, ਹਾਲਾਂਕਿ ਉਹ ਰੋਟੀ ਖਾ ਚੁੱਕਾ ਹੁੰਦਾ ਸੀ। ਜਦੋਂ ਨਵਾਂ ਨਵਾਂ ਵਿਆਹਿਆ ਸੀ ਇੱਕ ਵਾਰ ਸਹੁਰੀ ਮਿਲਣ ਗਿਆ, ਜਦੋਂ ਬਾਹਰ ਖੇਤਾਂ ਵਿੱਚ ਜੰਗਲ ਪਾਣੀ ਗਿਆ ਮੁੜਨ ਲੱਗਾ, ਸਹੁਰਿਆਂ ਦਾ ਘਰ ਭੁੱਲ ਗਿਆ। 2 ਘੰਟੇ ਵੀਹਾਂ 'ਚ ਚੱਕਰ ਘਟਦਾ ਰਿਹਾ ਕਿਉਂਕਿ ਉਹਨੂੰ ਆਪਣੇ ਸਹੁਰੇ ਦਾ ਨਾਮ ਵੀ ਯਾਦ ਨਹੀਂ ਸੀ। ਜਦ ਉਹਦਾ ਸਹੁਰਾ ਨੂੰ ਲੱਭਦਾ ਲੱਭਦਾ ਟੱਕਰਿਆ ਅਤੇ ਪੁੱਛਣ ਲੱਗਾ, ਕਾਕਾ ਜੀ ਕਿਤੇ ਤੁਸੀਂ ਘਰ ਤਾਂ ਨਹੀਂ ਭੁੱਲ ਗਏ? ਤਾਂ ਉਹ ਕਹਿਣ ਲੱਗਾ, ਨਾ ਨਾ ਬਾਪੂ ਜੀ, ਮੈਂ ਤਾਂ 2nd ਮੈਪ ਰੀਡਿੰਗ ਪਾਸ ਹਾਂ। ਪਹਾੜਾਂ ਜੰਗਲਾਂ 'ਚ ਦੁਸ਼ਮਣ ਨੂੰ ਕੰਪਸ ਦੀ ਮਦਦ ਨਾਲ ਪਲਾਂ 'ਚ ਲੱਭ ਲਈਦਾ ਹੈ ਅਤੇ ਭੁੱਲਿਆ ਰਸਤਾ ਵੀ ਭਾਲ ਲਈਦਾ। ਅੱਜ ਵੀ ਕਦੇ ਆਪਣੇ ਘਰ ਵਾਲੀ ਗੁਰਨਾਮ ਕੌਰ ਨੂੰ ਅਤੇ ਕਦੇ ਆਪਣੀ ਨੂੰਹ ਸਤਵੰਤ ਨੂੰ ਬਾਰ ਬਾਰ ਪੁੱਛ ਰਿਹਾ ਸੀ ਕਿ ਮੇਰੇ ਬੂਟ ਕਹਾਂ ਹੈ, ਮੇਰਾ ਕੱਛਾ ਕਿੱਧਰ ਹੈ, ਕਿੱਧਰ ਫੇਂਕ ਦਿਆ ਹੈ, ਔਰ ਮੇਰੀਆਂ ਜਰਾਬਾਂ ਅਤੇ ਟਾਈ ਦਾ ਕੋਈ ਅਤਾ ਪਤਾ ਨਹੀਂ, ਮੇਰਾ ਸਾਰਾ ਸਮਾਨ ਇੱਧਰ ਉੱਧਰ ਸੁੱਟ ਦਿੰਦੀਆਂ ਹਨ ਉੱਲੂ ਕੀ ਚਰਖੀਆਂ। ਚਲੋ ਟਾਈ ਅਤੇ ਜਰਾਬਾਂ ਨਾ ਮਿਲੀਆਂ ਤਾਂ ਅੱਜ ਪਜਾਮਾ ਕੁੜਤਾ ਹੀ ਚੱਲੇਗਾ। ਉਹ ਨਹਾ ਧੋ ਕੇ ਸ਼ੀਸ਼ੇ ਮੂਹਰੇ ਖੜ੍ਹ ਕੇ ਪੱਗ ਬੰਨ੍ਹਣ ਲੱਗ ਪਿਆ। ਅੱਜ ਸਹੁਰੀ ਪੱਗ ਵੀ ਘੋੜੀ ਵਾਂਗ
ਅੜੀ ਕਰਨ ਲੱਗ ਪਈ। ਕਦੇ ਲੜ ਵੱਡਾ ਕਦੇ ਛੋਟਾ ਹੋ ਜਾਂਦਾ। ਉਹਨੇ ਗੁਰਨਾਮ ਕੌਰ ਨੂੰ ਆਵਾਜ਼ ਮਾਰੀ, ਆਈ ਸੂਬੇਦਾਰ ਨਹੀਂ ਇਹ ਕਿਹੜਾ ਪੱਗ ਦੀ ਪੂਣੀ ਕਰਾਈ ਭੱਜ ਕੇ। ਸਰਦਾਰ ਜੀ, ਤੁਸੀਂ ਤਖਤੇ ਦੇ ਕੁੰਡੇ ਨਾਲ ਪੱਗ ਦਾ ਲੜ ਬੰਨ ਕੇ ਆਪ ਹੀ ਕਰ ਲਓ ਪੂਣੀ। ਅਸੀਂ ਤਾਂ ਰਸੋਈ ਦਾ ਕੰਮ ਮੁਕਾ ਕੇ ਆਪ ਮੰਗਣੇ ਵਾਲੇ ਘਰ ਜਾਣਾ। ਉਹ ਪੱਗ ਬੰਨਦਾ ਬੰਨਦਾ ਅੱਕ ਗਿਆ ਤੇ ਆਪਣੀ ਨੂੰਹ ਨੂੰ ਕਹਿਣ ਲੱਗਾ, ਬੇਟੇ ਸਤਵੰਤ, ਮੈਨੂੰ ਤਾਂ ਤੇਰੇ ਪੇਕਿਆਂ ਵਾਲੇ ਸ਼ੀਸ਼ੇ ਵਿੱਚ ਹੀ ਨੁਕਸ ਲੱਗਦਾ ਹੈ। ਗੁਰਨਾਮ ਕੌਰ ਤੇ ਸਤਵੰਤ ਰਸੋਈ 'ਚ ਘੁਸਰ ਮੁਸਰ ਕਰ ਰਹੀਆਂ ਸਨ। ਸਤਵੰਤ ਕੌਰ ਆਖ ਰਹੀ ਸੀ, ਬੀਬੀ ਜੀ, ਕੀ ਬਾਪੂ ਜੀ ਮੁੱਢ ਤੋਂ ਹੀ ਟੌਹਰਾਂ ਕੱਢਣ ਦੇ ਸ਼ੌਕੀਨ ਸਨ ਜਾਂ ਫੌਜ 'ਚ ਜਾ ਕੇ? ਬਾਪੂ ਜੀ ਤਾਂ ਐਂ ਕਰਦੇ ਹਨ ਜਿਵੇਂ ਇਹਨਾਂ ਦਾ ਆਪਣਾ ਮੰਗਣਾ ਹੋਵੇ। 2 ਘੰਟੇ ਹੋ ਗਏ ਸ਼ੀਸ਼ੇ ਮੂਹਰੇ ਖੜ੍ਹੇ ਨੂੰ, ਨਾਲੇ ਮੂੰਹ 'ਚ ਗੁਣਗੁਣਾਈ ਜਾਂਦੇ ਹਨ, ਮੁੰਡਾ ਆਪਣੇ ਵਿਆਹ 'ਚ ਨੱਚਦਾ ਫਿਰੇ ਜੀ, ਮੁੰਡਾ ਆਪਣੇ, ਨਾ ਭਲਾ ਜੇ ਦਸਤਾਰ ਟੇਢੀ ਮੇਢੀ ਬੱਝੂ ਫੇਰ ਕਿਹੜਾ ਉਹਨਾਂ ਨੇ ਮੋੜ ਦੇਣਾ। ਨੀ ਪੁੱਤ ਕੀ ਦੱਸਾਂ, ਇਹ ਤਾਂ ਸਕੂਲ ਕਾਲਜ 'ਚ ਵੀ ਸਭ ਤੋਂ ਸ਼ੌਕੀਨ ਅਤੇ ਹਾਕੀ ਦਾ ਖਿਡਾਰੀ ਸੀ ਅਤੇ ਫੌਜ ਵਿੱਚ ਵੀ 2 ਵਾਰ ਕਮਿਸ਼ਨ ਲਈ ਅਪਲਾਈ ਕੀਤਾ ਸੀ, ਪਰ ਉੱਥੇ ਵੀ ਸਿਫਾਰਿਸ਼ ਅਤੇ ਚਮਚਾਗਿਰੀ ਚੱਲਦੀ ਸੀ, ਜਿਹਦੇ ਇਹ ਉਲਟ ਸੀ। ਉਹ ਫਿਰ ਦਮ ਸ਼ਮ ਲੈ ਕੇ ਪੱਗ ਬੰਨਣ ਲੱਗਾ, ਜੋ ਕਿ ਵਧੀਆ ਬੱਝ ਗਈ, ਅਤੇ ਮੂੰਹ 'ਚ ਗੁਣਗੁਣਾਇਆ, ਹੁਣ ਬਣੀ ਹੈ ਸਾਲੀ ਦੇ ਮੁੰਡੇ ਦੇ ਮੰਗਣੇ 'ਚ ਜਾਣ ਦੀ ਗੱਲ, ਨਾਲੇ ਸਾਲੀ ਜੀਜਾ ਜੀ ਕਰੂ ਸਾਰੀ ਦਿਹਾੜੀ। ਕੱਪੜੇ ਸਿਆਣੀ ਨੂੰਹ ਨੇ ਪ੍ਰੈਸ ਕਰਕੇ ਰੱਖੇ ਸਨ, ਕੁੜਤਾ ਅਤੇ ਪਜਾਮਾ। ਜਦੋਂ ਜੁੱਤੀ ਲੱਭਣ ਲੱਗਾ ਤਾਂ ਉਹਦੇ ਪੋਤੇ ਬੰਟੀ ਨੇ ਕਿਹਾ, ਦਾਦਾ ਜੀ ਤੁਹਾਡੀ ਜੁੱਤੀ ਤਾਂ ਆਪਣੀ ਆਪਣਾ ਮੋਤੀ ਤੂੜੀ ਵਾਲੇ ਅੰਦਰ ਪਕੌੜਿਆਂ ਵਾਂਗ ਚੱਬੀ ਜਾਂਦਾ, ਤੁਸੀਂ ਸ਼ਾਇਦ ਜੁੱਤੀ ਨੂੰ ਤੇਲ ਜ਼ਿਆਦਾ ਹੀ ਲਾ ਦਿੱਤਾ। ਕੋਲ ਖੜੀ ਨੂੰਹ ਨੇ ਬਾਪੂ ਨੂੰ ਛੇੜਿਆ, ਬਾਪੂ ਜੀ ਤੁਸੀਂ ਮੇਰੇ ਉੱਚੀ ਅੱਡੀ ਵਾਲੇ ਸੈਂਡਲ ਪਾ ਲਓ, ਵੇਖਿਓ ਟੌਹਰ ਨਿਕਲਦੀ। ਝੰਡਾ ਸਿੰਘ ਨੇ ਨੂੰਹ ਨੂੰ ਝਿੜਕਿਆ, ਪੁੱਤਰਾ ਮੈਂ ਫੌਜ ਵਿੱਚ ਵੱਡੇ ਵੱਡੇ ਅਫਸਰਾਂ ਨੂੰ ਉਂਗਲਾਂ 'ਤੇ ਨਚਾ ਦਿੰਦਾ ਸੀ, ਪਰ ਮਾਂ ਪਿਓ ਨੂੰ ਮਸ਼ਕਰੀਆਂ ਨਹੀਂ ਕਰੀਦੀਆਂ ਹੁੰਦੀਆਂ ਬੇਟੇ, ਹਾਸਾ ਮਜ਼ਾਕ ਆਪਣੀ ਬੀਬੀ ਨਾਲ ਕਰ ਲਿਆ ਕਰ। ਮੰਗਣੇ ਵਾਲੇ ਘਰ ਪਹੁੰਚ ਕੇ ਉਹਨੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ ਮੁਨਾਸਬ ਸਮਝਿਆ, ਜਿਹਦਾ ਸਮਾਪਤੀ ਦਾ ਭੋਗ ਪੈਣ ਦੇ ਨਜ਼ਦੀਕ ਸੀ। ਜਦੋਂ ਮੱਥਾ ਟੇਕ ਕੇ ਮੁੜਿਆ ਤਾਂ ਕਈ ਲੋਕ ਉਸ ਵੱਲ ਵੇਖ ਕੇ ਹੱਸ ਰਹੇ ਸਨ। ਉਹ ਚਾਹ ਪਾਣੀ ਪੀਣ ਲਈ ਟੈਂਟ 'ਚ ਵੜ ਗਿਆ। ਉਸਨੇ ਪਲੇਟ, ਚਮਚਾ ਅਤੇ 2-2 ਗੁਲਾਬ ਜਾਮਣ ਅਤੇ ਰਸਗੁੱਲੇ ਪਾ ਕੇ ਇੱਕ ਪਾਸੇ ਹੋ ਕੇ ਜਦ ਗੁਲਾਬ ਜਾਮਣ ਮੂੰਹ 'ਚ ਪਾਏ ਤਾਂ ਪਾਸੇ ਤੋਂ ਰੁਲਦੂ ਅੱਡੀ ਚੁੱਕ ਕੇ ਹੈਰਾਨ ਹੋ ਕੇ ਕਿਹਾ, ਉਹ ਤਾਇਆ ਜੀ ਸੂਬੇਦਾਰ ਸਾਹਿਬ, ਤੂੰ ਤਾਂ ਪਜਾਮਾ ਪੁੱਠਾ ਪਾਈ ਫਿਰਦਾ। ਹੈ ਪੁੱਠਾ? ਗੁਲਾਬ ਜਾਮਣ ਉਹਦੇ ਸੰਗ 'ਚ ਹੀ ਅੜ ਗਈ। ਲੋਕਾਂ ਦਾ ਉਸ ਵੱਲ ਕੋਈ ਧਿਆਨ ਨਹੀਂ ਸੀ, ਸਾਰੇ ਆਪੋ ਆਪਣੀਆਂ ਗੁਲਾਬ ਜਾਮਣਾਂ, ਰਸਗੁੱਲਿਆਂ ਅਤੇ ਪਕੌੜਿਆਂ ਨਾਲ ਤੁਸੀਆਂ ਪਲੇਟਾਂ ਨਾਲ 2-2 ਹੱਥ ਕਰੀ ਜਾ ਰਹੇ ਸਨ। ਇਹ ਤਾਂ ਰੁਲਦੂ ਦਾ ਕੱਦ ਮਧਰਾ ਹੋਣ ਕਰਕੇ ਪੁੱਠਾ ਪਜਾਮਾ ਉਹਦੇ ਨਜ਼ਰੀ ਪੈ ਗਿਆ। ਹੁਣ ਝੰਡਾ ਸਿੰਘ ਦਾ ਬੁਰਾ ਹਾਲ ਸੀ, ਉਹਨੂੰ ਲੁਕਣ ਲਈ ਥਾਂ ਨਹੀਂ ਲੱਭ ਰਹੀ ਸੀ। ਉਹ ਸੋਚੀ ਜਾ ਰਿਹਾ ਸੀ ਕਿ ਕਿਤੇ ਨੂੰਹ ਸਹੁਰੀ ਨੇ ਜਾਣ ਬੁੱਝ ਕੇ ਤਾਂ ਨਹੀਂ ਪਜਾਮਾ ਪੁੱਠਾ ਪ੍ਰੈਸ ਕਰਤਾ। ਰੁਲਦੂ ਉਹਦੇ ਦੁੱਖ 'ਚ ਸ਼ਰੀਕ ਹੋਇਆ ਅਤੇ ਕਹਿਣ ਲੱਗਾ, ਕੋਈ ਗੱਲ ਨਹੀਂ ਤਾਇਆ ਜੀ, ਇਹ ਸਾਰੇ ਲੋਕ ਅੰਨੇ ਹਨ, ਇਹਨਾਂ ਨੂੰ ਪਲੇਟਾਂ ਤੋਂ ਬਿਨਾਂ ਕੁਛ ਨਜ਼ਰ ਨਹੀਂ ਆਉਂਦਾ। ਉਹ ਸਾਹਮਣੇ ਬਾਥਰੂਮ ਹੈ, ਤੁਸੀਂ ਉੱਥੇ ਜਾ ਕੇ ਛਾਉਣੀ ਬਦਲ ਲਓ। ਪਰ ਉਹਨੂੰ ਤਾਂ ਬਾਥਰੂਮ ਵੀ ਦਿੱਲੀਓਂ ਪਰੇ ਲੱਗ ਰਿਹਾ ਸੀ। ਬੜੀ ਮੁਸ਼ਕਲ ਨਾਲ ਉਹ ਬਾਥਰੂਮ 'ਚ ਗਿਆ, ਪਜਾਮਾ ਬਦਲ ਕੇ ਸੁੱਖ ਦਾ ਸਾਹ ਲਿਆ। ਉਹਨੇ ਬਾਥਰੂਮ 'ਚ ਇੱਕ ਤੇਲ ਦੀ ਸ਼ੀਸ਼ੀ ਵੇਖੀ ਅਤੇ ਮੌਕੇ ਦਾ ਫਾਇਦਾ ਉਠਾ ਕੇ ਥੋੜ੍ਹਾ ਜਿਹਾ ਤੇਲ ਮੂੰਹ ਨੂੰ ਮਲ ਲਿਆ। ਹੁਣ ਉਹ ਖੁਸ਼ ਸੀ ਅਤੇ ਮਾਣ ਨਾਲ ਸੰਗਤ 'ਚ ਬੈਠ ਗਿਆ, ਪਰ ਛੇਤੀ ਉਹਦਾ ਮੂੰਹ ਮਾਹਾਂ ਦੇ ਆਟੇ ਵਾਂਗ ਆਕੜ ਗਿਆ। ਉਹ ਕੰਬ ਗਿਆ, ਕਿਤੇ ਅਧਰੰਗ ਦਾ ਦੌਰਾ ਤਾਂ ਨਹੀਂ ਪੈ ਗਿਆ? ਜਦ ਉਹਨੇ ਕੋਲ ਬੈਠੇ ਡਾਕਟਰ ਜਗਤਾਰ ਸਿੰਘ ਨੂੰ ਦੱਸਿਆ ਤਾਂ ਡਾਕਟਰ ਨੇ ਕਿਹਾ, ਦਰਅਸਲ ਸੂਬੇਦਾਰ ਸਾਹਿਬ, ਤੁਹਾਡੇ ਮੂੰਹ ਨੂੰ ਫਿਕਸੋ ਕੁਝ ਜ਼ਿਆਦਾ ਹੀ ਲੱਗ ਗਈ ਹੈ, ਸ਼ਾਇਦ ਤੇਲ ਦੇ ਭੁਲੇਖੇ। ਕੋਈ ਗੱਲ ਨਹੀਂ, ਤੁਸੀਂ ਬਾਥਰੂਮ 'ਚ ਜਾ ਕੇ ਮੂੰਹ ਧੋਵਾਓ। ਜਦੋਂ ਬਾਥਰੂਮ ਕੋਲ ਗਿਆ ਤਾਂ ਬਾਥਰੂਮ ਅੰਦਰੋਂ ਬੰਦ ਸੀ। ਉਹ ਫੁਰਤੀ ਨਾਲ ਲੈਟਰਿਨ 'ਚ ਵੜ ਗਿਆ। ਜਦੋਂ ਮੂੰਹ ਧੋਣ ਲੱਗਾ ਤਾਂ ਉਹਦੀਆਂ ਐਨਕਾਂ ਲੈਟਰਿਨ 'ਚ ਡਿੱਗ ਪਈਆਂ, ਜੋ ਕਿ ਉਹਨੇ ਨਾ ਚੁੱਕੀਆਂ। ਜਦ ਬਾਹਰ ਆਇਆ ਤਾਂ ਮੁੰਡੇ ਨੂੰ ਸ਼ਗਨ ਪੈ ਰਿਹਾ ਸੀ ਅਤੇ ਉਹ ਵੀ ਲਾਈਨ 'ਚ ਲੱਗ ਗਿਆ। ਜਦ ਉਹਦੀ ਵਾਰੀ ਆਈ ਤਾਂ ਉਹਨੇ ਨਿਗਾਹ ਘੱਟ ਹੋਣ ਕਰਕੇ ਭੁਲੇਖੇ ਨਾਲ ਬਟੂਏ 'ਚੋਂ 100 ਦਾ ਨੋਟ ਪਾਉਣ ਲੱਗੇ ਨੇ। ਸਾਰੇ ਦੇ ਸਾਰੇ 500-100 ਦੇ ਨੋਟ ਮੁੰਡੇ ਦੀ ਝੋਲੀ ਪਾ ਦਿੱਤੇ। ਉੱਧਰ ਸਾਲੀ ਬਸੰਤ ਕੌਰ ਨੇ ਕਿਲਕਾਰੀ ਮਾਰੀ, ਜੀਜਾ ਜੀ ਹੋਵੇ ਤਾਂ ਐਸਾ ਸਭ ਤੋਂ ਵੱਡਾ ਸ਼ਗਨ ਪਾ ਗਿਆ, ਆਓ ਵੇ ਮੁੰਡਿਓ ਆਪਣੇ ਮਾਸੜ ਨੂੰ ਬੈਠਕ 'ਚ ਲਿਜਾ ਕੇ ਨੁਹਾ ਦਿਓ ਵਿਸਕੀ ਨਾਲ। ਪਰ ਸੂਬੇਦਾਰ ਸਾਹਿਬ ਨੇ ਸਾਰਾ ਕੁਝ ਵਾਪਰ ਜਾਣ 'ਤੇ ਹੌਸਲੇ ਦਾ ਸਬੂਤ ਦਿੱਤਾ ਅਤੇ ਹੱਸਦਾ ਖੇਡਦਾ ਵਿਹੜੇ 'ਚ ਬੈਠੇ ਦੋਸਤਾਂ ਮਿੱਤਰਾਂ ਅਤੇ ਜਾਣਕਾਰ ਰਿਸ਼ਤੇਦਾਰਾਂ ਦੀ ਰੰਗਲੀ ਮਹਿਫਿਲ 'ਚ ਸ਼ਾਮਲ ਹੋ ਗਿਆ। ਪਰ ਮੰਗਣੇ ਵਾਲੇ ਮੁੰਡੇ ਦਾ ਬਾਪ ਹੌਲਦਾਰ ਨਿਰੰਜਨ ਸਿੰਘ, ਜਿਹੜਾ ਸੂਬੇਦਾਰ ਸਾਹਿਬ ਨਾਲ ਫੌਜ 'ਚ 16 ਸਾਲ ਇੱਕੋ ਗਲਾਸ 'ਚ ਪੈਗ ਸਾਂਝਾ ਕਰਦਾ ਰਿਹਾ ਸੀ ਅਤੇ ਉਸ ਦੀਆਂ ਆਦਤਾਂ ਤੋਂ ਜਾਣੂ ਸੀ, ਪੜਦੇ ਜੇ ਨਾਲ 400 ਰੁਪਏ ਜੋ ਉਹਨੇ ਭੁਲੇਖੇ ਨਾਲ ਸ਼ਗਨ 'ਚ ਵੱਧ ਪਾ ਦਿੱਤੇ ਸਨ ਉਹਦੀ ਜੇਬ 'ਚ ਪਾ ਗਿਆ। ਸੂਬੇਦਾਰ ਝੰਡਾ ਸਿੰਘ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਉਹਨੇ ਕੋਈ ਸੁਪਨਾ ਵੇਖਿਆ ਹੋਵੇ। ਅਗਲਾ ਹਾਸਰਸ ਲੇਖ ਹੈ
कबड्डी बनाम टट्टे। साड़ी सरकार जिस तरह मां खेड कबड्डी नू कखां तो लखां ते लखां तो करोड़ां दी बना दिता है, ठीक उसे तरह साड़ी मां भाव गऊ माता दे खूंखार पुत्रां टट्टियां नू लखां तो सैकड़े बनाउण दी लोड़ है। कबड्डी दे खिडारी दा खेड मैदान च खुराकां खा के जफ्फे लाउंदे, रगड़ बाले खड़दे ते गिच्ची अड़प्पे लाउंदे लोकां दा मनोरंजन करदे हन। पर यह गऊ माता दे शेर दूले शहरां दीआं मंडियां सड़कां ते बाजारां च खौरू पाउंदे, बड़का मारदे, एक दूजे नाल दलीप सिंह खली ते अंडरटेकर वांग WWE कुश्ती लड़दे, लोकां दा कचूमर कढ़दे होए कई कीमती जानां नूं लहू लुहान करदे हन। कबड्डी दे खिडारियां वांग इहनां दीआं वी कई नसलां ते बॉडियां हन, जिवें कोई लंडा, कोई मीणा, कोई चप्पा, कोई नारा, कोई ढाक तलवारा, रण सिंघे वर्गे विंगे टेढे सिंघां वाला। ये टट्टे पंजाब दे हर शहर च बेरोजगार नौजवानों वांग लखों की गिणती च आवारा फिर रहे हैं। जिस तरह अजकल बदमाश लफंगे झपटमार कार स्कूटर चोर कातल डाकू ते बलात्कारी बिना किसी डर दन दनांदे फिर रहे हैं, ते जे किते बेबस पुलिस दे अड़िके आ भी जाण तां साडे लीडर केस बनन तों पहलां ही छुड़ा लैंदे हन। इसे तरह टट्टे भी बिना किसी डर आजाद शहरां दे खास मेहमान बन के विचर रहे हैं। बेशक गऊआं वास्ते कई कई गऊशाला बनाईआं हन, पर इन्हां शेरां वास्ते अज तक शहरां विच कोई टट्टाशाला बनाउण दा किसी नूं ख्याल नहीं आया। अज कल टट्टे ते बेरोजगार नौजवानों की गिनती इन्नी वध गई है कि टट्टाशाला ते बेरोजगार शाला जरूरी हो गई हन। साढ़े मुल्क च दानियां दा कोई घाटा नहीं, शहरी लोगों गरीब कैंसर ते गुरदा पीड़ित मरीजों नूं डॉक्टरी सहायता देण दा कदे ख्याल नहीं आया, पर शहर च फिरदे आवारा ठट्ठियां नूं पट्ठे ते आटे दीआं पिन्नियां चारनियां कदे नहीं भुलदे। दानियां वल्लों खाधी खुराक नाल जद कुखां कढ लैंदे हन ते इन्हां नूं कांग्रेस ते कालियां वांग भिड़ना याद आ जांदा। फिर शहर दे बाजारां ते सड़कां च मोटरसाइकलां कारां सब्जी ते फ्रूट दीआं रेहड़ियां इस तरह टुटदे भजदे हन जिवें क्रॉकरी की दुकान च झोटा वड़ गया होवे। एक दूजे दे चड्डियां च सिंग पा के इस तरह सुट्टदे हन जिवें गग्गी खीरां वाली ने पाकिस्तान दे जाफी मुहम्मद मुनशा गुज्जर नूं पटका के मारिया होवे। हुण सवाल पैदा हुंदा है कि आखिर ये टट्टे बरसाती डड्डुआं वांग आ कित्थों जांदे हन। दरअसल गल यह है कि पिंडां विच हुण दो बलदां वाले गड्डियां की थां पट्ठे ढोण लई एक बलद वाली गड्डी रिक्शा ट्रॉली वरतों च लियांदी जांदी है। कई तेज तरार लोग स्कूटरां ते मोटरसाइकलां पिछे भी छोटियां ट्रालियां पाई फिरदे हन, जिस करके लोगों नूं बलदां दी लोड़ ही नहीं रही। इस करके अपनियां गावां दे बच्चियां नूं 2-2.5 महीने दुध चुंघा के गावां नूं चाट ते ला के शहरां दीआं मंडियां छड्ड आउंदे हन, ते निक्के बच्चे शहरियां दी कीती सेवा नाल थोड़े चिर विच ही चोटी दे खिडारी भाव खूंखार भेडू बन जांदे हन। हुण इन्हां टट्टियां की गिणती घट करन की लोड़ है ताकि लोगों दी कीमती जाना बच जाण। बेरोजगार नौजवानों नूं तां सरकार नौकरियां दे के अमन कानून की हालत भाव चोरियां डाके लुट्टा खोहा शरेआम जनानियां दीआं वालियां ते चैनियां नूं झपट मारने ते नशे खाने बंद कर सकदी है, पर इन्हां टट्टियां नूं किवें घट किया जाए समय की लोड़ है। मेरे विचार अनुसार जिवें जंगल चों जंगली जीव हाथियां दे कीमती दंद गेंडे ते नुकीले सिंग बारां सिंगे दे सिंग शेरां दीआं खल्लां ते शुतर मुर्ग दे परां नूं प्राप्त करन लई शिकारियां वल्लों लीडरां व्यापारियां ते जंगलात महकमियां दी मिली भुगत नाल मार दित्ते जांदे हन, जे साडी सरकार इन्हां टट्टियां दीआं सिंग पूछां तों कोई दवाई बूटी बनाउण दा उपराला करे तां इन्हां दी गिणती घट सकदी है। क्योंकि साडे लीडर ब्लैकीए ते शिकारी हनेरियां रातां नूं इन्हां दीआं सिंग पूछां हासिल करन लई दिन रात इक कर देंगे, फिर ना रहेगा बांस भाव टट्टा ते ना वजेगी टुट, फिर कोई कोना जां लंडा टट्टाई किते किते नज़र आएगा। इत्थे मैनूं साडा गुआंढी तेजू याद आ गया। ओ अपने दोनों मुंडिया रोडू ते भोडू नूं अक्सर ही कहिंदा रहिंदा सी, ओए साले लंडे टट्टे दिओ कोई काम कर लिया करो वेले फिरदे हो। एक दिन उह तिन्ने प्यो पुत खेत पट्ठे लैण गए तां राह विच इक लंडा टट्टा खड़ा दिसिया। तेजू दे मुंडे कहण लगे, ओए बापू ओह असीं ओस लंडे टट्टे दे साले आ। धन्नवाद।
अगला हास्यरस लेख है कबाड़ माल। एक सरकारी नौकरी तो रिटायर हुई जिंदगी भाव चलिया कारतूस, ना वरतों चाउण वाली शै निकम्मा ते रद्दी माल ते उत्तों हजारां वगारां ते कम। जिवें कबाड़िए घरां चों निकम्मियां ते फजूल चीज़ां कौड़ियां दे भाव खरीद के कबाड़ दे स्टोरां च लिजा सुटदे हन ते उत्तों खोटे पैसे दे चलण वांग लोग फिर खरीद के कम लैंदे हन, पर रिटायर आदमी सरकार वालों ओवर डेट करके सुटिया घरदिआं लई गरीब दी जोरू सब दी भाबी अखाण वांग सब दा जी हजूरिया बन के रह जांदा है। हर महीने मिलती पेनशन उदियां लत्तां घुट के चुपड़ी रोटी दे के पहली तरीक नूं ही झपट मार के नंग मलंग कर दिता जांदा है। बेशक कई पेनशनियां नूं अपनी पेनशन दा घमंड होण करके घरदिआं ते थोड़ी बहुत धौंस वी अजमा लैंदे हन, पर उम्र दे तकाजे नाल शरीर दी कोई चूल ढिल्ली हो जाण ते पुत्तां पोतियां नूं हाथ दा सहारा लैणा ही पैंदा है। चलो आपां की रिटायर लोकां तों लड्डू लैणे है, अपनी गल करदे हां, बगाना तां नक ते मारू। सवेरे अमृत वेले ही मनोरमा चाह दीआं दो तिप्पां फड़ा के दिन दे कम्मां दी लिस्ट सुनाउण लग जांदी है। गैस सिलेंडर वास्ते लाइन च लगना, टैलीफोन दा बिल देना, तोते मिस्त्री तो टुटे मंजे पीढ़ियां की मरम्मत करवानी, निक्के पोतियां पड़ोतियां नूं मोढ़े ते चुक के पवन की हट्टी का गेड़ा लवाना ते होर लटरम पटरम खरीदना। इस तो बिना उहदे होर ताने मेहने सुनने, आखे मेरा ब्लड वध गया, खंघों साह नहीं आउंदा, शूगर 400 तो टप गई, जे दिल का दौरा ना पिया तां अधरंग वटते पिया। 100 बार कहा है बई शहर डाकदार को लै जा, पर इस बुझड़ दे केड़ा कन्ना ते जूं मटर गश्ती कर दी है। अज मैं बड़ी मुश्किल नाल कई बहाने बना के शहर जाण दा मौका लभ लिया। वैसे शहर च काम भी कई सन, जिवें कई दिनों तो आराम फरमा रही जॉर्ज पंचम वेले दी घड़ी दी मुरम्मत, एनकां दा फ्रेम बदलना, घस चुके बूटां दे तले लवाउणे, दुबई तो किसी दोस्त वालों मुफ्त च चुकी चार्ज वाली बैटरी दी रिपेयर, ते सब तो खास घर वाली मनोरमा कौर वास्ते किसी डॉक्टर तो कोई गोली छोड़ी। दिल डर नाल कंब रहा सी किते मनोरमा मेरे नाल शहर जाण दी जिद ही ना कर बैठे, पर चंगी किस्मत नूं गवाण च नूं सस दा मैच शुरू हो गया। नूं कोल थापा, सस कोल फूकना, नूं दी बांह टुटू जां सस दा चूकना, मनोरमा उहनां दे लगदे चौके छक्के देखण लग पई, ते असीं अख जी बचा के सारा कबाड़ माल खाद वाली बोरी च पा के बस अड्डे वल हो तुरे। अजे बस की बारी नूं हथ पाए सी कि मनोरमा भुखी शेरनी अंग दहाड़दी आई ते शेर दे जैबरे की धौण मरोड़न वांग मैनू गिठियों फड़ के कहिंदी, पतंगा बंदे का पुत बन के मैनू भी नाल लै चल, मेरा ब्लड वध गया ते हार्ट अटैक दे आसार बनते जाते हैं। इन्नी आख के वह मैनू बकरी आंग घड़ीसदी हुई फ्रंट सीट ते जा बैठी। हुण मैं थोड़े चिर दी आज़ादी तो बाद फिर गुलाम बणिया बैठा सी। शहर जाके सब तो पहला मैं घड़ी सास कोल गया, वो घड़ी वेख के कहन लगा, सरदार जी वेखण पाखण तो तां पेनशनिए लगदे हो, 10-12 हज़ार की ढूई कुटदे होंगे, पर आ की चक्की फिरदे हो, बग्गियां कावां वेले दी डिकरा जिहा, सुट्टो परां इहनू गंदे नाले च, ते आ चक वाटर प्रूफ नरोल सिटीजन। मैं शशोवन च पुरानी घड़ी नाले च सुट दित्ती ते नवीं सिटीजन बन के एनकां वाली दुकान वल हो तुरिया। एनकां वाले ने अख ते खोखा जिहा चढ़ा के चोर अख नाल मेरे नाल मेरे वल वेख्या ते एनक नूं पुट्ठा सीधा करके अख मीट के कहन लगा, जनाब गुस्सा तां नहीं करदे, ऐसी एनक तां अजकल मुसद्दी बाणियां भी नहीं लाउंदा, मार चला के उन्हूं कचरे दे ढेर ते लवा लै, काले शीशे वाली धर्मिंदर टाइप एवें पग उत्तों दी धागा जिहा बन के लमकाई फिरदा, 5 मिंटां च 400 नूं थुक लवा के कालियां ऐनकां ला के धर्मिंदर बणिया नेड़े बैठे मोची वल नूं आलिया। उहदे अगे कांग्रेस वांग खिलरे बूट सुट के मरम्मत करन लई बेनती कीती। उह कहिंदा, खालसा जी तुहाडी इन्नी उच्ची शान, पर ऐसे बूट तां हुण सड़क ते लुक पाउण वाले भी नहीं पाउंदे, जिन्ने चिर नूं मैं इन्हां दी मरम्मत करांगा उन्ने चिर विच तां मैं 36 जुत्तियां पॉलिश कर देंगा, 10 रुपए प्रति जुत्ती, चलो छेती करो, सुट्टो इन्हां नूं कूड़े दे ढेर ते। ते ओह सामने मेरे मुंडे दी बूटां दी दुकान है, पाल पलता दे विनोद खन्ना टाइप।
ਮੈਂ 1200 ਦਾ ਨਵਾਂ ਜੋੜਾ ਪਾ ਕੇ ਨਿੰਮੋ ਝੋਨਾ ਜਿਹਾ ਹੋ ਕੇ ਪੁਰਾਣੇ ਬੂਟ ਸਾਹਮਣੇ ਠਾਣੇ ਦੀ ਕੰਧ ਨਾਲ ਜਿੱਥੇ ਸੜੇ ਹੋਏ ਫਲ ਫਰੂਟ ਸਬਜ਼ੀ ਸਾਰੇ ਸ਼ਹਿਰ ਦਾ ਕੂੜਾ ਸੁੱਟਿਆ ਸੀ ਤੇ 15-20 ਅਮਰੀਕੀ ਢੱਠੇ ਦਲੀਪ ਸਿੰਘ ਖਲੀ ਵਾਂਗ WW ਕੁਸ਼ਤੀ ਲੜ ਰਹੇ ਸਨ ਸੁੱਟ ਦਿੱਤੇ। ਗੇਟ ਮੂਹਰੇ ਖੜੇ ਹੋਮਗਾਰਡੀਏ ਨੇ ਘੁਣ ਖਾਧੀ ਰਾਈਫਲ ਨੂੰ ਜ਼ਮੀਨ ਤੇ ਮਾਰ ਕੇ ਮੈਨੂੰ ਲਲਕਾਰਿਆ, ਓਏ ਕਿਆ ਫੈਂਕ ਕੇ ਜਾ ਰਿਹਾ ਚੁੱਕੇ ਨੂੰ, ਲਿਖਦੇ ਆ ਹੁਣੇ FIR ਕਰਦੇ ਆ ਅੰਦਰ। ਮੈਂ ਕਿਹਾ ਹੌਲਦਾਰ ਸਾਹਿਬ ਅੱਗੇ ਕਿਹੜਾ, ਇੱਥੇ ਗੁਲਾਬ ਦੇ ਫੁੱਲ ਖਿੜੇ ਆ। ਉਹ ਮੁਸਕੜੀਏ ਹੱਸਿਆ ਤੇ ਕਹਿੰਦਾ, ਬਾਈ ਮੇਰੀ ਤਾਂ ਡਿਊਟੀ ਹੈ, ਜਾ ਮੌਜ ਕਰ, ਸਾਨੂੰ ਸਾਬਕਾ ਮੁਲਾਜ਼ਮ ਲੱਗਦਾ। ਉਸ ਤੋਂ ਬਾਅਦ ਮੈਂ ਇਲੈਕਟ੍ਰੋਨਿਕ ਦੀ ਦੁਕਾਨ ਤੇ ਟਾਰਚ ਠੀਕ ਕਰਵਾਉਣ ਲਈ ਪਹੁੰਚਿਆ। ਮਕੈਨਿਕ ਨੇ ਟਾਰਚ ਖੋਲ ਕੇ ਵੇਖੀ ਤੇ ਬੋਲਿਆ, ਬੱਲੇ ਓਏ ਚਲਾਕ ਸੱਜਣਾ, ਕਿੱਡੀ ਪਰਸਨੈਲਿਟੀ ਦੇ ਲਈ ਫਿਰਦਾ ਕਬਾੜਖਾਨਾ। ਬਾਬਾ ਜੀ ਇਹ ਤਾਂ ਜਮਾਂ ਹੀ ਡਿੱਡ ਹੋਈ ਪਈ ਆ, ਸੁੱਟ ਇਹਨੂੰ ਛੱਪੜ 'ਚ ਤੇ ਲੈ ਜਾ ਨਵੀਂ ਊਸ਼ਾ ਦੀ, ਰਾਤ ਨੂੰ ਘਰੇ ਦਿਨ ਚੜ੍ਹਾ ਦੂ। ਮੈਂ ਪਿੱਛੇ ਖੜੀ ਮਨੋਰਮਾ ਜੋ ਕਿ ਮਸਤੀ ਬੋਤੇ ਵਾਂਗ ਦੰਦੀਆਂ ਕਰੀਚ ਰਹੀ ਸੀ ਵੱਲ ਵੇਖਿਆ, ਜਿਹਦੇ ਸਬਰ ਦਾ ਪਿਆਲਾ ਟੁੱਟ ਚੁੱਕਾ ਸੀ। ਮੈਂ ਦੁਕਾਨ ਵਾਲੇ ਤੋਂ ਨਵੀਂ ਊਸ਼ਾ ਦੀ ਬੈਟਰੀ ਲੈ ਕੇ ਝੋਲੇ 'ਚ ਪਾਈ ਤੇ ਪੁੱਛਿਆ, ਕਾਕਾ ਮੈਂ ਇਹ ਬੈਟਰੀ ਕਿੰਨਾ ਚਿਰ ਚਾਰਜ 'ਤੇ ਲਾਵਾਂ? ਉਹ ਕਹਿੰਦਾ, ਇਸ ਬਾਬਤ ਤਾਂ ਤੁਸੀਂ ਬਾਦਲ ਸਾਹਿਬ ਨੂੰ ਪੁੱਛਿਓ ਕਿ ਉਹ ਕਿੰਨੀ ਬਿਜਲੀ ਦਿੰਦਾ ਹੈ, ਅੱਬਲ ਤਾਂ ਦਿੰਦਾ ਨਹੀਂ। ਕਬਾੜ ਦਾ ਸਾਰਾ ਸਮਾਨ ਨਵੇਂ ਵਿੱਚ ਤਬਦੀਲ ਕਰਕੇ ਮੈਂ ਮਨੋਰਮਾ ਨੂੰ ਕਿਹਾ ਕਿ ਚੱਲ ਭਾਗਵਾਨੇ। ਕੋਲਾਂ ਕੂਕ ਗਈਆਂ, ਚੱਕੀ ਰਾਹੇ ਦੀ ਆ ਗਈ ਵਾਰੀ, ਹੁਣ ਫ੍ਰੀ ਹੋ ਗਿਆ ਤੇ ਤੈਨੂੰ ਡਾਕਟਰ ਤੋਂ ਚੈੱਕ ਵੈੱਕ ਕਰਵਾ ਕੇ ਦਵਾਈ ਬੂਟੀ ਲਈਏ। ਇੰਨੀ ਆਖਣ ਦੀ ਦੇਰ ਸੀ ਕਿ ਉਹਦਾ ਚਿਹਰਾ ਤੋਂ ਦੱਬਿਆ ਲਾਵਾ ਪੰਘਰਿਆ ਤੇ ਵੱਢ ਖਾਣੇ ਕੁੱਤੇ ਆ ਮੈਨੂੰ ਟੁੱਟ ਕੇ ਪੈ ਗਈ। ਬੰਦੇ ਦਾ ਪੁੱਤ ਬਣ ਕੇ ਘਰ ਮੁੜ ਚੱਲ, ਮੈਂ ਨਹੀਂ ਜਾਣਾ ਡਾਕਟਰ ਫਾਕਟਰ ਦੇ। ਰੱਬ ਦੇ ਆ ਬੰਦਿਆ, ਜਦੋਂ ਦਾ ਤੂੰ ਸ਼ਹਿਰ ਵੜਿਆ ਹੈ ਸਾਰਾ ਕਬਾੜ ਮਾਲ ਸੜਕਾਂ ਨਾਲਿਆਂ ਤੇ ਸੁੱਟਦਾ ਆਇਆ ਹੈ। ਜੇ ਖੁਦਾ ਨਾ ਖਾਸਤਾ ਡਾਕਟਰ ਨੇ ਮੈਨੂੰ ਚੈੱਕ ਕਰਨ ਤੋਂ ਪਹਿਲਾਂ ਹੀ ਤੈਨੂੰ ਆਖਤਾ ਕਿ ਬਾਬਾ ਕਾਹਨੂੰ ਇਸ ਮਾਈ ਦੇ ਤੇ ਪੰਡ ਪੈਸਿਆਂ ਦੀ ਲਾਉਣਾ, ਲੈ ਆ ਕੋਈ ਕਰੇਵਾ ਸ਼ਰੇਵਾ, ਤੈਨੂੰ ਤਾਂ ਲੱਗ ਜਾਣਗੀਆਂ ਮੌਜਾਂ ਤੇ ਮੈਂ ਕਿਹੜੇ ਢੱਠੇ ਗੂਹ 'ਚ ਜਾਊਂ। ਇੰਨੀ ਆਖ ਕੇ ਉਹਨੇ ਮੇਰੀ ਬਾਂਹ ਫੜੀ ਤੇ ਘਸੀਟ ਦੀ ਬੱਸ ਸਟੈਂਡ ਵੱਲ ਲੈ ਤੁਰੀ। ਧੰਨਵਾਦ। ਅਗਲਾ ਹਾਸਰਸ ਲੇਖ ਹੈ ਕਲਮ ਤੋੜ ਸਾਹਿਤ ਸਭਾ। ਸਾਹਿਤ ਸਭਾ ਆਲੋਚਕਪੁਰੇ ਦੀ ਮਾਸਿਕ ਇਕੱਤਰਤਾ ਹਰ ਮਹੀਨੇ ਦੇ ਪਹਿਲੇ ਐਤਵਾਰ ਸੀਨੀਅਰ ਸੈਕੰਡਰੀ ਸਕੂਲ 'ਚ ਹੁੰਦੀ ਹੈ। ਸਭਾ ਦੇ 30-35 ਮੈਂਬਰ ਸਨ ਤੇ ਇਹਨਾਂ ਨੂੰ ਸਾਹਿਤ ਲਿਖਣ ਦੀ ਬਿਮਾਰੀ ਕਦੋਂ ਲੱਗੀ ਤੇ ਕਦੋਂ ਭਿਆਨਕ ਰੂਪ ਧਾਰਨ ਕਰ ਗਈ ਇਹਨਾਂ ਦੀਆਂ ਪਤਨੀਆਂ ਤੋਂ ਬਿਨਾਂ ਕਿਸੇ ਨੂੰ ਪਤਾ ਨਹੀਂ। ਸਭਾ ਦੇ ਪ੍ਰਧਾਨ ਸ਼ੇਰ ਸਿੰਘ ਡਰਪੋਕ ਤੇ ਮਿੱਠਾ ਸਿੰਘ ਜ਼ਹਿਰੀ ਆਪਣੇ ਅਹੁਦੇ ਨੂੰ ਕਈਆਂ ਸਾਲਾਂ ਤੋਂ ਜੱਫਾ ਮਾਰੀ ਬੈਠੇ ਹਨ। ਸਕੱਤਰ ਵੱਲੋਂ ਅਖ਼ਬਾਰ ਰਾਹੀਂ ਖ਼ਬਰਾਂ ਲਵਾ ਕੇ ਮੈਂਬਰਾਂ ਨੂੰ ਸਮੇਂ ਸਿਰ ਪਹੁੰਚਣ ਲਈ ਸੂਚਿਤ ਕੀਤਾ ਜਾਂਦਾ ਹੈ ਤੇ ਪੋਸਟ ਕਾਰਡ ਵੱਖਰੇ ਭੇਜੇ ਜਾਂਦੇ ਹਨ। ਜਦੋਂ ਪੋਸਟਮੈਨ ਸਾਹਿਤਕਾਰਾਂ ਦੇ ਘਰ ਬੱਕਰੀ ਦੇ ਕੰਨ ਵਰਗਾ ਕਾਰਡ ਫੜਾਉਂਦਾ ਹੈ ਤਾਂ ਲੇਖਕਾਂ ਦੀਆਂ ਪਤਨੀਆਂ ਗੁੱਸੇ 'ਚ ਹੀਟਰ ਦੇ ਸਪਰਿੰਗ ਵਾਂ ਲਾਲ ਹੋ ਕੇ ਕਾਰਡ ਨੂੰ ਚੁੱਲ੍ਹੇ ਦੇ ਹਵਾਲੇ ਕਰਕੇ ਸੁੱਖ ਦਾ ਸਾਹ ਲੈਂਦੀਆਂ ਹਨ। ਪਰ ਕਵੀ ਮਹਾਰਾਜ ਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ ਕਿ ਮੀਟਿੰਗ ਵਾਲੇ ਦਿਨ ਦਾ। ਕਵੀ ਜੀ ਮੀਟਿੰਗ ਵਿੱਚ ਜਾਣ ਲਈ ਬਥੇਰੀਆਂ ਗਿੱਦੜ ਕਚਾਨੀਆਂ ਲੂੰਬੜ ਚਾਲਾਂ ਚੱਲਦੇ ਹਨ, ਪਰ ਉਹਨਾਂ ਦੀਆਂ ਵੇਲਣਾਂ ਸਰਕਾਰਾਂ ਉਹਨਾਂ ਨੂੰ ਕਬੱਡੀ ਦੇ ਸਟਾਪਰ ਵਾਂਗ ਘੇਰ ਲੈਂਦੀਆਂ ਹਨ ਤੇ ਐਤਵਾਰ ਦੇ ਸਾਰੇ ਕੰਮ ਗੈਸ ਸਿਲੰਡਰ ਲਿਆਉਣ ਤੋਂ ਲੈ ਕੇ ਮੰਜੀ ਪੀੜ੍ਹੀ ਠੁਕਾਉਣ ਤੱਕ ਡਿਊਟੀਆਂ ਲਾ ਦਿੰਦੀਆਂ ਹਨ। ਪਰ ਲੇਖਕ ਨੂੰ ਤਾਂ ਸਮੈਕ ਖਾਣ ਜਿੰਨਾ ਨਸ਼ਾ ਹੁੰਦਾ ਸਭਾ ਵਿੱਚ ਆਪਣੀ ਤਾਜ਼ੀ ਰਚਨਾ ਸੁਣਾਉਣ ਦਾ, ਭਾਵੇਂ ਬੱਸ 'ਚ ਬੈਠੇ ਨੇ ਟਿਕਟ 'ਤੇ ਹੀ ਲਿਖੀ ਹੋਵੇ। ਉਹ ਹਾਜ਼ਰੀ ਭਰਨ ਲਈ ਹਰ ਹਰਬਾ ਵਰਤਦਾ ਹੈ। ਪਰ ਚੰਗੀ ਕਿਸਮਤ ਨੂੰ ਉਹਨਾਂ ਦੇ ਗੁਆਂਢ 'ਚ ਕਿਸੇ ਨੂੰਹ ਸੱਸ ਦੀ ਅਮਰੀਕੀ ਢੱਠਿਆਂ ਵਾਂਗ ਲੜਾਈ ਹੋ ਜਾਂਦੀ ਹੈ ਤੇ ਪਤਨੀ ਉਹਨਾਂ ਦੇ ਲੱਗਦੇ ਚੌਕੇ ਛੱਕੇ ਵੇਖਣ ਲੱਗ ਜਾਂਦੀ ਹੈ ਤੇ ਕਵੀ ਜੀ ਅੱਖ ਜੀ ਬਚਾ ਕੇ ਪਿਛਲੀ ਵਾਰੀ ਥਾਣੀ ਨਿਕਲ ਕੇ ਬੱਸ ਅੱਡੇ 'ਤੇ ਪਹੁੰਚ ਜਾਂਦੇ। ਅੱਜ ਦੀ ਸਾਹਿਤ ਸਭਾ ਲਈ ਸਭਾ ਬੜੀ ਅਹਿਮੀਅਤ ਰੱਖਦੀ ਸੀ ਕਿਉਂਕਿ ਅੱਜ ਚੋਟੀ ਦੇ ਕਹਾਣੀਕਾਰ ਤੋਤਾ ਸਿੰਘ ਪੰਛੀ ਨੂੰ ਵਿਸ਼ੇਸ਼ ਤੌਰ 'ਤੇ ਸੱਦਾ ਦਿੱਤਾ ਗਿਆ ਸੀ। ਅੱਗੇ ਸਕੂਲ ਦੇ PN ਰਾਮਦਾਸ ਨੇ ਕਮਰੇ ਨੂੰ ਮੀਟਿੰਗ ਬਾਬਤ ਸੂਚਿਤ ਕਰ ਦਿੱਤਾ ਜਾਂਦਾ ਸੀ ਤੇ ਉਹ ਥੋੜ੍ਹਾ ਜਿਹਾ ਲਾਲਚ ਲੈ ਕੇ ਕਮਰਿਆਂ 'ਚੋਂ ਕੁਰਸੀਆਂ ਕੱਢ ਦਿੰਦਾ ਸੀ, ਪਰ ਐਤਕੀ ਕਿਸੇ ਰੰਜਿਸ਼ ਤਹਿਤ ਝੋਨਾ ਲਾਉਣ ਚਲਾ ਗਿਆ ਸੀ। ਸਾਰੇ ਕਮਰੇ ਬੰਦ ਸਨ, ਇਸ ਲਈ ਸਾਹਿਤਕਾਰਾਂ ਨੂੰ ਕੁਰਸੀਆਂ ਦੀ ਥਾਂ ਇੱਟਾਂ ਰੋੜਿਆਂ 'ਤੇ ਬੈਠ ਕੇ ਸਬਰ ਕਰਨਾ ਪਿਆ। ਤੋਤਾ ਸਿੰਘ ਪੰਛੀ ਨੇ ਘਰੋਂ ਲੇਟ ਉਡਾਨ ਭਰੀ ਤੇ ਉਹ ਦਿਲ ਵਿੱਚ ਕਈ ਬਹਾਨੇ ਸੋਚਦਾ ਸਾਰਿਆਂ ਨੂੰ ਫਤਿਹ ਬੁਲਾ ਕੇ ਕਹਿਣ ਲੱਗਾ ਵੀ ਦੋਸਤੋ ਮਾਫ਼ ਕਰਨਾ, ਮੇਰੇ ਲੇਟ ਹੋਣ ਦਾ ਕਾਰਨ ਸਿਰਫ ਇਹ ਹੈ ਕਿ ਰਾਹ 'ਚ ਪਿੰਡ ਦੇ ਸਰਪੰਚ ਬਾਜ ਸਿੰਘ ਮਗਜ਼ ਖਾਣੇ ਨੇ ਘੇਰ ਲਿਆ ਤੇ ਮੇਰੇ ਨਾਂਹ ਨਾ ਕਰਦੇ ਨੂੰ ਛਿੱਟ ਲਵਾਤੀ। ਚਲੋ ਤੁਹਾਡੇ 'ਚੋਂ ਵੀ ਕਈਆਂ ਦੀ ਲਾਈ ਹੋਊ। ਪੰਛੀ ਸਾਹਿਬ ਵਾਸਤੇ ਪ੍ਰਧਾਨ ਨੇ ਨੇੜ ਦੇ ਢਾਬੇ ਤੋਂ ਇੱਕ ਘੁਣ ਖਾਧੀ ਕੁਰਸੀ ਦਾ ਬੰਦੋਬਸਤ ਕਰਤਾ।
ਕਿਉਂਕਿ ਉਹਦੀ ਕਈ ਸਾਲਾਂ ਤੋਂ ਡਿਸਕ ਹਿੱਲੀ ਹੋਈ ਸੀ। ਅਚਾਨਕ ਪੰਛੀ ਸਾਹਿਬ ਨੇ ਕੁਰਸੀ ਤੇ ਬੈਠ ਕੇ ਕੁਰਸੀ ਖਿੱਚ ਕੇ ਪ੍ਰਧਾਨ ਦੇ ਨੇੜ ਕਰਨੀ ਚਾਹੀ ਤਾਂ ਕੁਰਸੀ ਦੀਆਂ ਮੋਰਲੀਆਂ ਲੱਤਾਂ ਦੇ ਜੜਾਕੇ ਪੈ ਗਏ ਤੇ ਪੰਛੀ ਦੀਆਂ ਲੱਤਾਂ ਉਤਾਂ ਤੇ ਸਿਰ ਠਾਂ। ਕਵੀਆਂ ਨੇ ਉਹਨੂੰ ਮੁਸ਼ਕਲ ਨਾਲ ਚੁੱਕਿਆ ਤੇ ਮਾਫੀ ਮੰਗੀ, ਪਰ ਪੰਛੀ ਲੀੜੇ ਝਾੜਦਾ ਉੱਠਿਆ ਕਹਿਣ ਲੱਗਾ, ਵੀ ਮੁੰਡਿਓ ਇਹ ਕੁਰਸੀ ਤਾਂ ਮੇਰੇ ਲਈ ਰਾਮਬਾਣ ਸਿੱਧ ਹੋਈ, ਕਿਉਂਕਿ ਡਿੱਗਣ ਸਾਰ ਮੇਰੀ ਕਮਰ ਦਾ ਭੜਾਕਾ ਜਿਹਾ ਪੈ ਗਿਆ ਤੇ ਮੇਰੀ ਡਿਸਕ ਦਾ ਦਰਦ ਕਫੂਰ ਬਣ ਕੇ ਉੱਡ ਗਿਆ। ਪਾਸੇ ਤੋਂ ਗਿਆਨ ਸਿੰਘ ਅਨਪੜ੍ਹ ਨੇ ਚੋਟ ਕੀਤੀ, ਬਈ ਇਹ ਕੁਰਸੀ ਨਾ ਹੋਈ ਧਨੰਤਰ ਵੈਦ ਹੋਈ। ਜਨਰਲ ਸਕੱਤਰ ਨੇ ਪਿਛਲੀ ਰਿਪੋਰਟ ਪੜ੍ਹ ਕੇ ਸੁਣਾਈ ਤੇ ਸਭਾ ਦੀ ਕਾਰਵਾਈ ਸ਼ੁਰੂ ਹੋਈ। ਸਭ ਤੋਂ ਪਹਿਲਾਂ ਪੰਜਾਬ ਦੇ ਮਸ਼ਹੂਰ ਨਾਵਲਕਾਰ ਕਿੱਕਰ ਸਿੰਘ ਕੰਡਿਆਲਵੀ ਤੇ ਪ੍ਰਸਿੱਧ ਗਾਇਕਾ ਸ਼ਾਂਤੀ ਕੌਰ ਲੜਾਕੂ ਦੀ ਅਚਾਨਕ ਮੌਤ ਤੇ ਦੁੱਖ ਦਾ ਇਜ਼ਹਾਰ ਕੀਤਾ ਤੇ 1 ਮਿੰਟ ਦਾ ਮੌਨ ਧਾਰਿਆ, ਪਰ ਬਾਅਦ 'ਚ ਪਤਾ ਲੱਗਾ ਕਿ ਦੋਨੋਂ ਕਲਾਕਾਰ ਜਿਉਂਦੇ ਤੇ ਨੰਬਰ 9 ਹਨ। ਦਰਅਸਲ ਇਹਨਾਂ ਦੇ ਮਰਨ ਦਾ ਪ੍ਰਧਾਨ ਨੂੰ ਸੁਪਨਾ ਆਇਆ ਸੀ। ਸਾਰੇ ਲੇਖਕ ਆਪੋ ਆਪਣੀਆਂ ਤਰੋ ਤਾਜ਼ਾ ਰਚਨਾਵਾਂ ਸੁਣਾਉਣ ਲਈ ਲੰਗਰ ਲੰਗੋਟੇ ਕਸੀ ਬੈਠੇ ਸਨ। ਹੁਣ ਰਚਨਾਵਾਂ ਦਾ ਦੌਰ ਸ਼ੁਰੂ ਹੋਇਆ। ਸਭ ਤੋਂ ਪਹਿਲਾਂ ਮੱਖਣ ਸਿੰਘ ਚਟੂਰਾ ਨੇ ਤਰੰਨਮ 'ਚ ਹੀਰ ਸੁਣਾਈ। ਬੋਲ ਸਨ, ਹੀਰ ਆਖਦੀ ਮਿਰਜਿਆ ਝੂਠ ਬੋਲੇ ਤੂੰ ਮੱਝੀਆਂ ਕਦੋਂ ਚਰਾਮ ਦਾ ਸੀ, ਸਿੱਧਾ ਜੰਡ ਦੇ ਥੱਲਿਓਂ ਜਾਗ ਕੇ ਤੂੰ ਬਾਲਨਾਥ ਦੇ ਟਿੱਲੇ ਨੂੰ ਜਾਣਦਾ ਸੀ, ਸਿਆਤੀ ਚੋਰੀਓਂ ਚੋਰੀ ਲੈ ਆਉਂਦੀ ਤੂੰ ਤੂੰ ਲੁੱਕ ਕੇ ਇਕੱਲਾ ਖਾਂਦਾ ਸੀ, ਘਰੋਂ ਚੱਲਿਆ ਜਦ ਮੈਂ ਅੱਜ ਇੱਧਰ ਸਿਰ ਮੇਰਾ ਬੜਾ ਚੱਕਰਾਉਂਦਾ ਸੀ। ਕਵਿਤਾ ਸੁਣ ਕੇ ਸਾਰੇ ਸਾਹਿਤਕਾਰਾਂ ਦੇ ਕੰਨ ਖੜ੍ਹੇ ਹੋ ਗਏ ਅਤੇ ਉਹ ਆਲੋਚਨਾ ਕਰਨ ਲਈ ਰੱਸੇ ਤੁੜਵਾਉਣ ਲੱਗੇ, ਪਰ ਸੈਕਟਰੀ ਨੇ ਉਹਨਾਂ ਨੂੰ ਕਿਹਾ ਵੀ ਕਵਿਤਾ ਬਿਨਾਂ ਸਿਰ ਪੈਰੀ ਹੈ ਪਰ ਸਾਹਿਤਕਾਰ ਵੱਧ ਹਨ ਅਤੇ ਟਾਈਮ ਥੋੜ੍ਹਾ, ਇਸ ਲਈ ਆਲੋਚਨਾ ਤੁਸੀਂ ਘਰ ਜਾ ਕੇ ਫੋਨ 'ਤੇ ਹੀ ਕਰ ਦਿਓ। ਉਸ ਤੋਂ ਬਾਅਦ ਦੀਪ ਸਿੰਘ ਹਨੇਰਾ ਅਤੇ ਇੱਕ ਮਿੰਨੀ ਕਹਾਣੀ ਭੰਨੇ ਹੱਡਾਂ ਦੀ ਪੀੜ ਪੜ੍ਹੀ। ਕਹਾਣੀ ਵਿੱਚ ਲੇਖਕ ਨੇ ਇੱਕ ਸ਼ਰਾਬੀ ਪਤੀ ਦੀ ਜਰਵਾਣੀ ਪਤਨੀ ਵੱਲੋਂ ਡਾਂਗ ਨਾਲ ਕਿਵੇਂ ਪਤੀ ਦੇ ਹੱਡ ਭੰਨੇ ਅਤੇ ਪਤੀ ਚੋਰੀ ਰਸੋਈ ਵਿੱਚ ਜਾ ਕੇ ਲੋਗੜ ਗਰਮ ਕਰਕੇ ਕਿਵੇਂ ਹੱਡਾਂ ਨੂੰ ਸੇਕ ਦਿੰਦਾ ਦੱਸਣ ਦੀ ਕੋਸ਼ਿਸ਼ ਕੀਤੀ ਸੀ। ਜਦ ਹਨੇਰਾ ਕਹਾਣੀ ਸੁਣਾ ਕੇ ਬੈਠਣ ਲੱਗਾ ਤਾਂ ਉਹਦੇ ਮੂੰਹੋਂ ਨਿਕਲਿਆ ਹਾਇਓ ਰੱਬਾ, ਤਾਂ ਸਾਹਿਤਕਾਰਾਂ ਨੂੰ ਸਮਝਣ 'ਚ ਦੇਰ ਨਾ ਲੱਗੀ ਕਿ ਇਹ ਹਨੇਰਾ ਦੀ ਕਲਪਿਤ ਕਹਾਣੀ ਨਹੀਂ ਸਗੋਂ ਰਾਤ ਦੀ ਹੱਡ ਬੀਤੀ ਹੈ। ਹੁਣ ਸਕੱਤਰ ਨੇ ਗਿਆਨ ਸਿੰਘ ਅਨਪੜ੍ਹ ਵੱਲ ਇਸ਼ਾਰਾ ਕੀਤਾ। ਅਨਪੜ੍ਹ ਨੇ ਆਪਣੀ 2 ਕਿਲੋ ਦੀ ਕਾਪੀ ਕੱਢੀ ਅਤੇ ਕਵਿਤਾ ਸ਼ੁਰੂ ਕੀਤੀ। ਨਾ ਤਾਂ ਮੇਰਾ ਸੁਣ ਚੁੱਕੇ ਹੋ ਪਿੰਡ ਮੇਰਾ ਹੈ ਰੋਡੇ, ਨਾ ਪੀਵਾਂ ਮੈਂ ਦਾਰੂ ਦੱਪਾ ਨਾ ਪੀਵਾਂ ਮੈਂ ਡੋਡੇ, ਪਿੰਡ ਨਾਨਕਾ ਲੰਡੇ ਮੇਰਾ ਸਹੁਰੇ ਮੇਰੇ ਗੰਜੀ, ਬੌਂਡੀ ਮੇਰਾ ਵਿਛੇ ਬਿਸਤਰਾ ਲੰਘੇ ਆਣਾ ਮੰਜੀ, ਮਾੜੀ ਮੇਰੀ ਭੂਆ ਦਾ ਪਿੰਡ ਖਾਈ ਮੇਰੀ ਮਾਸੀ, ਮੇਰਾ ਮੂਡ ਵਿਗਾੜੋ ਨਾ ਖੱਚਰੀ ਹੱਸ ਕੇ ਹਾਸੀ। ਉਹ ਬੱਸ ਕਰ ਅਨਪੜ੍ਹ ਸਾਹਿਬ, ਕਿਸੇ ਸਾਹਿਬ ਦੇ ਪਿੰਡ ਦਾ ਨਾਮ ਵੀ ਲੈ ਦਿੰਦਾ, ਤੂੰ ਆਪਣੀ ਉਹ ਫੇਵਰਟ ਕਵਿਤਾ ਮਾਹੀ ਮੇਰਾ ਅੱਕ ਦਾ ਪੱਤਾ ਕੋਲੋਂ ਲੰਘਦੀ ਜ਼ਹਿਰ ਚੜ ਜਾਵੇ ਸੁਣਾ। ਸ੍ਰੀ ਚੰਦ ਸਪੇਰੇ ਨੇ ਅਨਪੜ੍ਹ ਨੂੰ ਵਿੱਚੋਂ ਟੱਕਿਆ, ਬਈ ਉਹ ਮੇਰੀ ਕਵਿਤਾ ਤਾਂ ਮੇਰੀ ਬੇਬੇ ਨੇ ਸਾਂਭ ਕੇ ਰੱਖੀ ਆ ਸੰਦੂਕ 'ਚ, ਕਹਿੰਦੀ ਤੂੰ ਤਾਂ ਪੁੱਤ ਆਸ਼ਕਾਨਾ ਕਵਿਤਾ ਲਿਖਣ ਲੱਗ ਪਿਆ, ਹੁਣ ਮੈਂ ਕੋਈ ਸੁਣਾਵਾਂ ਧਾਰਮਿਕ? ਨਹੀਂ ਹੁਣ ਤੂੰ ਬਹਿ ਜਾ। ਸਪੇਰਾ ਜੀ ਤੁਸੀਂ ਸਦਾ ਅਨਪੜ੍ਹ ਨੂੰ ਟੋਕਦੇ ਰਹਿੰਦੇ ਹੋ, ਪ੍ਰਧਾਨ ਨੇ ਸਪੇਰੇ ਨੂੰ ਤਾੜਿਆ ਅਤੇ ਆਪਣੀ ਚਾਹੁੰਦੀ ਚਾਹੁੰਦੀ ਰਚਨਾ ਸੁਣਾਉਣ ਲਈ ਕਿਹਾ। ਸਪੇਰੇ ਨੇ ਆਪਣੇ ਖੱਦਰ ਦੇ ਝੋਲੇ ਨੂੰ ਮਦਾਰੀ ਵਾਂਗ ਖੋਲ੍ਹਿਆ ਅਤੇ 5ਵੀਂ ਦੀ ਗਾਈਡ ਜਿੱਡੀ ਕਾਪੀ ਕੱਢੀ। ਕਈਆਂ ਸਾਹਿਤਕਾਰਾਂ ਨੂੰ ਦੌਰਾ ਜਿਹਾ ਪੈ ਗਿਆ ਕਿ ਸਪੇਰਾ ਕਿਤੇ ਨਾਵਲ ਵਿੱਢ ਕੇ ਨਾ ਬੈਠ ਜਾਏ, ਪਰ ਜਦ ਉਹਨੇ ਕਿਹਾ ਕਿ ਮੇਰੀ ਮਿੰਨੀ ਕਹਾਣੀ ਦਾ ਨਾਮ ਹੈ ਦੁੱਧ ਦੀ ਗੜਵੀ ਦੁੱਧ ਦੀ ਗਵੜੀ, ਅਨਪੜ੍ਹ ਨੂੰ ਬਦਲਾ ਲੈਣ ਦਾ ਮੌਕਾ ਮਿਲ ਗਿਆ। ਕਹਿੰਦਾ ਓਏ ਦੁੱਧ ਦੀ ਗਵੜੀ ਕਿ ਗੜਵੀ, ਚਲੋ ਗਵੜੀ ਹੋਈ ਕਿ ਗੜਵੀ ਹੈ ਤਾਂ ਭਾਂਡਾ ਹੀ, ਮੇਰੀ ਕਹਾਣੀ ਸੁਣੋ ਕੀ ਕਹਿੰਦੀ ਹੈ ਧਿਆਨ ਨਾਲ। ਹੁਣ ਇੱਕ ਬੀਬੀ ਬਸੰਤ ਕੌਰ ਪਤਝੜ ਜੋ ਕਿ ਦਿਓਰਾਂ ਤੇ ਜੇਠਾਂ ਦੀ ਸਤਾਈ ਹੋਈ ਸੀ ਨੇ ਬਹੁਤ ਵਿਰਾਗਮਈ ਕਵਿਤਾ ਪੜ੍ਹੀ। ਕੁੱਤਿਓ ਕਮੀਨਿਓ ਥੋਡੀ ਬਹਿ ਜੇ ਬੇੜੀ, ਜ਼ਮੀਨ ਮੇਰੀ ਖਾ ਗਏ ਸਾਰਾ ਟਿੱਬਰ ਨਛੇੜੀ, ਹੁਣ ਤਾਂ ਨੰਬਰਦਾਰ ਸਰਪੰਚ ਵੀ ਮੇਰੇ ਪਿੱਛੇ ਪੈ ਗਏ, ਉਹਨਾਂ ਵਰਗੇ ਤੁਹਾਡੇ ਵਿੱਚ ਵੀ ਕੁਝ ਲੇਖਕ ਹੈਗੇ। ਕਵਿਤਾ ਵਿਰਾਗਮਈ ਹੋਣ ਕਰਕੇ ਮਾਹੌਲ ਸੋਗੀ ਬਣ ਗਿਆ, ਪਰ ਸੋਹਣ ਸਿੰਘ ਬਦਸ਼ਕਲ ਨੇ ਇੱਕ ਚੁਟਕਲਾ ਸੁਣਾ ਕੇ ਵਾਤਾਵਰਨ ਖੁਸ਼ਗਵਾਰ ਬਣਾ ਦਿੱਤਾ। ਕਹਿੰਦਾ ਸਾਡਾ ਫੌਜੀ ਬਾਪੂ ਬੱਸ ਦਾ ਸਫ਼ਰ ਕਰਨ ਮੌਕੇ 2 ਟਿਕਟਾਂ ਲੈਂਦਾ ਹੈ, ਅਖੇ ਜੇ ਇੱਕ ਗੁਆਚ ਜਾਏ ਤਾਂ ਚੱਕਰ ਨੂੰ ਦੂਜੀ ਵਿਖਾ ਦੇਈਦੀ ਹੈ। ਅਸੀਂ ਕਿਹਾ ਬਾਪੂ ਜੇ ਦੋਨੋਂ ਗੁਆਚ ਜਾਣ ਤਾਂ ਫਿਰ? ਕਹਿੰਦਾ ਮੇਰੇ ਕੋਲ ਬੱਸ ਪਾਸ ਵੀ ਹੈ, ਮੇਰੇ ਟਰਾਂਸਪੋਰਟਰ ਦੋਸਤ ਨੇ ਬਣਾ ਕੇ ਦਿੱਤਾ। ਅਸੀਂ ਫਿਰ ਕਿਹਾ ਜੇ ਭਲਾ ਪਾਸ ਗੁੰਮ ਹੋ ਜਾਏ? ਫਿਰ ਮੇਰੀ ਜੇਬ 'ਚ ਸਲਫਾਸ ਦੀਆਂ ਗੋਲੀਆਂ ਹਨ, ਪਰ ਬੇਇੱਜ਼ਤੀ ਨਹੀਂ ਹੋਣ ਦਿਆਂਗਾ, ਡਿਸਿਪਲਿਨ ਵੀ ਕੋਈ ਚੀਜ਼ ਹੁੰਦੀ ਹੈ। ਹੁਣ ਸੈਕਟਰੀ ਨੇ ਗੁਲਾਬ ਸਿੰਘ ਮੁਸ਼ਕੀ ਨੂੰ ਇਸ਼ਾਰਾ ਕੀਤਾ। ਮੁਸ਼ਕੀ ਆਪਣੀ ਸੀਟ ਤੋਂ ਉੱਠ ਕੇ ਚੌਕਾ ਛੱਕਾ ਕੌੜ ਕਬੱਡੀ ਕਰਦਾ ਗੇਟ ਵੱਲ ਭੱਜ ਤੁਰਿਆ।
ਪਰ ਪ੍ਰਧਾਨ ਨੇ ਫੁਰਤੀ ਨਾਲ ਗੇਟ ਬੰਦ ਕਰ ਦਿੱਤਾ। ਮਤਾ ਮੁਸ਼ਕੀ ਜੋਸ਼ ਵਿੱਚ ਕਿਤੇ ਸੜਕ ਤੇ ਜਾ ਕੇ ਐਕਸੀਡੈਂਟ ਨਾ ਕਰ ਦੇ। ਮੁਸ਼ਕੀ ਨੇ ਜੇਬ 'ਚੋਂ ਇੱਕ ਗਿੱਦੜ ਪਰਚੀ ਜੀ ਕੱਢੀ ਤੇ ਕਲਾਮ ਸ਼ੁਰੂ ਕੀਤਾ। ਚੌਕਾ ਛੱਕਾ ਚੌਕਾ ਛੱਕਾ, ਕ੍ਰਿਕਟ ਦੀ ਖੇਡ ਖੇਡੋ, ਬੁੜਕ ਬੁੜਕ ਕੇ ਬਾਲ ਕੈਚ ਕਰੀ ਚੱਲੋ, ਵਾਲੀਬਾਲ ਦੀ ਬਾਲੀ ਲਾ ਨਿੱਟ ਨਿੱਟ ਤੋੜੋ, ਪੈਂਚਰ ਫੁੱਟਬਾਲ 'ਚ ਹਵਾ ਭਰੀ ਚੱਲੋ, ਗਗਨਦੀਪ ਗੱਗੀ ਨੂੰ ਲਾਓ ਜੱਫਾ, ਐਵੇਂ ਮੋਟੂ ਜੇ ਤੋਂ ਨਾ ਡਰੀ ਜਾਓ, ਦਲੀਪ ਸਿੰਘ ਖਲੀ ਨਾਲ ਲਓ ਪੰਗਾ, ਬਿਨਾਂ ਮੌਤ ਤੋਂ ਦੋਸਤੋ ਮਰੀ ਚੱਲੋ। ਟਾਈਮ ਕਾਫੀ ਹੋ ਚੁੱਕਾ ਸੀ। ਜੰਗ ਸਿੰਘ ਅਮਨ ਦੀਆਂ ਅੱਖਾਂ ਬੰਦ ਸਨ, ਸ਼ਾਇਦ ਉਹ ਅਰਬੀ ਘੋੜੇ ਵਾਂਗ ਬੈਠੇ ਬੈਠੇ ਸੌਂ ਚੁੱਕਾ ਸੀ। ਸੈਕਟਰੀ ਨੇ ਉਹਨੂੰ ਵੱਖੀ 'ਚ ਹੁੱਜ ਮਾਰ ਕੇ ਜਗਾਇਆ ਅਤੇ ਕਿਹਾ, ਪੜ੍ਹੋ ਅਮਨ ਸਾਹਿਬ ਕੋਈ ਛੁੰਛਣਾ। ਪੁੱਤਰ ਬੱਕੇ ਉੱਠਿਆ ਅਤੇ, ਫੜ ਲਓ ਬੱਕਰੀ, ਮਾਰ ਦਿਓ ਬੱਕਰੀ, ਇਹ ਬੱਕਰੀ ਨਹੀਂ ਸ਼ੇਰ ਹੈ ਜਿਹਨੇ ਮੇਰੀ ਵੱਖੀ 'ਚ ਸਿੰਗ ਮਾਰਿਆ, ਆਖੇ ਗਰਾਊਂਡ ਵੱਲ ਸ਼ੂਟ ਵੱਟ ਗਿਆ। ਕਵੀਆਂ ਨੇ ਉਹਨੂੰ ਮੁਸ਼ਕਲ ਨਾਲ ਕਾਬੂ ਕੀਤਾ। ਦਰਅਸਲ ਉਹਨੂੰ ਸੁੱਤੇ ਪਏ ਨੂੰ ਨੀਂਦ 'ਚ ਸੁਪਨਾ ਆਇਆ ਸੀ ਕਿ ਇੱਕ ਵੱਡੇ ਵੱਡੇ ਸਿੰਗਾਂ ਵਾਲੀ ਬੱਕਰੀ ਨੇ ਉਹਨੂੰ ਢਾਹ ਲਿਆ। ਉਹਨੇ ਕੱਚ ਨੀਂਦਰੇ 'ਚ ਕਵਿਤਾ ਇਉਂ ਪੜ੍ਹੀ। ਸਿਆਣੇ ਕਹਿੰਦੇ ਘਿਓ ਘਿਓ ਮੱਲਾਂ ਨੂੰ, ਦਾਰੂ ਹੁੰਦੀ ਗੱਲਾਂ ਨੂੰ, ਅੱਜ ਕੱਲ੍ਹ ਕੱਦੂ ਪੈਦਾ ਹੁੰਦੇ ਟੀਕੇ ਲਾ ਕੇ ਵੱਲਾਂ ਨੂੰ, ਗਿੱਦੜ ਰਾਜੇ ਬਣ ਬੈਠੇ ਨੇ ਪਾ ਸ਼ੇਰ ਦੀਆਂ ਖੱਲਾਂ ਨੂੰ, ਉਹ ਵੇਖੋ ਆ ਗਈ ਬੱਕਰੀ ਅੱਗ ਲਗਾ ਦੂ ਝੱਲਾਂ ਨੂੰ, ਬੱਕਰੀ ਨਹੀਂ ਇਹ ਮੌਤ ਹੈ ਮੇਰੀ, ਆ ਜਾਣੀ ਦੋ ਪਲਾਂ ਨੂੰ। ਇਹਨੇ ਨੂੰ ਕਵੀ ਜਨ ਕਹਿਣ ਲੱਗੇ ਕਿ ਪ੍ਰਧਾਨ ਜੀ ਨੀਂਦ ਸਾਰਿਆਂ ਨੂੰ ਆ ਰਹੀ ਹੈ, ਚਾਹ ਪਾਣੀ ਦਾ ਬੰਦੋਬਸਤ ਕੀਤਾ ਜਾਏ। ਬਈ ਅਜੇ ਕੈਸ਼ੀਅਰ ਨਹੀਂ ਆਇਆ, ਤੁਸੀਂ ਐਂ ਕਰੋ ਉਹ ਸਾਹਮਣੇ ਨਲਕੇ ਤੋਂ ਵਾਰੀ ਵਾਰੀ ਜਾ ਕੇ ਮੂੰਹ ਧੋ ਆਓ ਅਤੇ ਅੱਖਾਂ 'ਤੇ ਛਿੱਟੇ ਮਾਰੋ। ਅਚਾਨਕ ਇੱਕ ਅਜਨਬੀ ਸੱਜਣ ਬਾਹਰੋਂ ਆ ਕੇ ਫਤਿਹ ਬੁਲਾ ਕੇ ਬੈਠ ਗਿਆ। ਪ੍ਰਧਾਨ ਅਤੇ ਸੈਕਟਰੀ ਅੰਦਰੋਂ ਅੰਦਰ ਬੜਾ ਖੁਸ਼ ਹੋਏ ਵੀ ਕੋਈ ਨਵਾਂ ਮੈਂਬਰ ਬਣਨ ਲਈ ਆ ਗਿਆ। 100 ਰੁਪਏ ਮੈਂਬਰਸ਼ਿਪ ਵੱਟ 'ਤੇ ਪਈ ਹੈ। ਸਕੱਤਰ ਨੇ ਅਜਨਬੀ ਬਾਰੇ ਜਾਣਕਾਰੀ ਪੁੱਛੀ ਅਤੇ ਕੁਝ ਉਚਰਨ ਲਈ ਬੇਨਤੀ ਕੀਤੀ। ਉਹ ਕਹਿਣ ਲੱਗਾ, ਖਾਲਸਾ ਜੀ, ਮੇਰਾ ਨਾਮ ਘੋਟਾ ਸਿੰਘ ਕੁੰਡੇ ਭੰਨ ਹੈ। ਮੈਂ ਤੁਰ ਫਿਰ ਕੇ ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦੇ ਛੱਕ ਕੇ ਮੁਫਤ ਦਾਤਣਾ ਦੀ ਸੇਵਾ ਕਰਦਾ। ਮੈਂ ਤਾਂ ਤੁਹਾਡਾ ਇਕੱਠ ਵੇਖ ਕੇ ਆ ਗਿਆ ਵੀ ਥੋਤੋਂ ਕੋਈ ਮਾਇਆ ਦਾ ਗੱਫਾ ਮਿਲ ਜਾਏਗਾ। ਸਕੱਤਰ ਦਿਲ 'ਚ ਕਹਿੰਦਾ, ਲੋ ਕਰ ਲੋ ਕੇ ਉਹਨੂੰ ਭਾਂਡਾ। ਪਰ ਪ੍ਰੇਮ ਸਿੰਘ ਪਾਪੀ ਨੇ ਅਜਨਬੀ ਨੂੰ ਉੱਠ ਕੇ ਧੌਣੋਂ ਜਾ ਫੜਿਆ। ਕਹਿੰਦਾ, ਮੈਂ ਤਾਂ ਤੈਨੂੰ ਕਿੱਦਣ ਦਾ ਭਾਲਦਾ ਫਿਰਦਾ, ਤਾਂ ਤੂੰ ਸਾਡੀ ਨਿਆਈ ਵਾਲੀ ਜ਼ਮੀਨ 'ਚ ਸਾਡੀ ਕਿੱਕਰ ਤੋਂ ਦਾਤਣਾ ਲਾ ਕੇ ਕੰਢੇ ਉੱਥੇ ਹੀ ਖਿਲਾਰ ਆਉਣਾ, ਵੱਡਾ ਸੇਵਾਦਾਰ। ਹੁਣ ਤੋਤਾ ਸਿੰਘ ਪੰਛੀ ਵਿਸ਼ੇਸ਼ ਮਹਿਮਾਨ ਨੇ ਆਪਣੀ ਝੱਗੀ ਦੀ ਜੇਬ 'ਚੋਂ ਇੱਕ ਸਿਉਂ ਖਾਧੀ ਲੰਡੀ ਜੀ ਕਾਪੀ ਕੱਢੀ, ਕਹਿਣ ਲੱਗਾ, ਇਹ ਮੇਰਾ 50 ਸਾਲ ਪੁਰਾਣਾ ਦਸਤਾਵੇਜ਼ ਹੈ, ਜੂਕ ਜਿੱਡੀ ਕਹਾਣੀ ਸੁਣੋ। ਕਹਾਣੀ 'ਚ ਇੱਕ ਫਰਨੀਚਰ ਦਾ ਮਿਸਤਰੀ ਖੜ ਸੁੱਕ ਟਾਹਲੀ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਪੇਟ 'ਚੋਂ ਸੈਂਕੜੇ ਮੇਜ਼ ਕੁਰਸੀਆਂ ਅਲਮਾਰੀਆਂ ਮੰਜੇ ਪੀੜ੍ਹੀਆਂ ਕੱਢ ਸਕਦਾ, ਪਰ ਮੈਨੂੰ ਤੇਰੇ 'ਤੇ ਤਰਸ ਆਉਂਦਾ ਕਿ ਤੂੰ ਖੜ ਸੁੱਕ 'ਤੇ ਰੱਬ ਦੀ ਮਾਰੀ ਹੈ, ਤੇਰੀਆਂ ਲਹਿ ਲਹਾਂਦੀਆਂ ਕਰੂੰਬਲਾਂ ਗਰੀਬ ਦੇ ਜਬਾੜਿਆਂ ਵਾਂਗ ਸੁੱਕ ਗਈਆਂ ਹਨ। ਕਹਾਣੀ ਦਾ ਕੋਈ ਸਿਰ ਨਾ ਪੈਰ ਹੋਣ ਕਰਕੇ ਕਈ ਲੇਖਕ ਇਹ ਕਹਿੰਦੇ ਹੋਏ ਕਿ ਪੰਛੀ ਸਾਹਿਬ, ਇਹ ਕੁਰਸੀ ਜਿਸ ਤੋਂ ਤੁਹਾਡਾ ਟਾਪੂ ਲੱਗਿਆ ਸੀ ਸ਼ਾਇਦ ਉਸੇ ਟਾਹਲੀ ਦੀ ਬਣੀ ਹੋਈ ਹੋਏਗੀ, ਆਖ ਕੇ ਪਿਸ਼ਾਬ ਕਰਨ ਚਲੇ ਗਏ। ਸਭ ਤੋਂ ਬਾਅਦ ਵਾਰੀ ਆਈ ਸੇਵਕ ਸਿੰਘ ਜੋੜੇ ਚੱਕ ਦੀ। ਉਹਨੇ ਆਪਣੇ ਪਹਿਲੇ ਅਤੇ ਆਖਰੀ ਨਾਵਲ ਖੁੰਡੇ ਤੀਰ ਦਾ ਪਹਿਲਾ ਕਾਂਡ ਪੜ੍ਹਨਾ ਸ਼ੁਰੂ ਕੀਤਾ। ਵਿਦਿਆ ਪੱਖੋਂ ਉਹ ਨਿੱਕਾ ਹੁੰਦਾ ਕਿਸੇ ਗੁਰਦੁਆਰਾ ਸਾਹਿਬ ਦੀਆਂ ਰੋਟੀਆਂ ਢੋਂਦਾ ਗੁਰਮੁਖੀ ਦੇ 4 ਅੱਖਰ ਪੜ੍ਹ ਗਿਆ ਸੀ। 1-2 ਛੰਦ ਲਿਖ ਕੇ ਸਿੱਧਾ ਹੀ ਨਾਵਲ ਨੂੰ ਜਾ ਹੱਥ ਪਾਇਆ। ਅਜੇ ਨਾਵਲ ਦਾ 1 ਸਫ਼ਾ ਹੀ ਪੜ੍ਹਿਆ ਸੀ ਕਿ 4 ਚੁਫੇਰਿਆਂ ਬਸਕਰ ਦੀਆਂ ਆਵਾਜ਼ਾਂ, ਜੋੜੇ ਚੱਕ ਸਾਹਿਬ ਬਸ ਕਰੋ, ਵੇਖ ਲਈ ਤੇਰੇ ਨਾਵਲ ਦੀ ਵੰਨਗੀ ਆਉਣ ਲੱਗ ਪਈਆਂ। ਪ੍ਰਧਾਨ ਨੇ ਕਿਹਾ, ਪਹਿਲਾਂ ਜੋੜੇ ਚੱਕ ਸਾਹਿਬ ਤੁਸੀਂ ਚੰਗੇ ਚੰਗੇ ਲੇਖਕਾਂ ਦੀਆਂ ਕਿਤਾਬਾਂ ਪੜ੍ਹੋ, ਸਾਹਿਤ ਸਭਾਵਾਂ ਦੀ ਹਾਜ਼ਰੀ ਭਰੋ, ਫਿਰ ਲਿਖਣ 'ਤੇ ਹੱਥ ਅਜਮਾਓ। ਜੋੜੇ ਚੱਕ ਪਸੀਨੋ ਪਸੀਨੋ ਹੋ ਗਏ, ਉਹਨਾਂ ਨੂੰ ਇੱਥੋਂ ਭੱਜਣ ਲਈ ਰਾਹ ਨਹੀਂ ਲੱਭ ਰਿਹਾ ਸੀ। ਥੋੜ੍ਹਾ ਚਿਰ ਹੋਰ ਸਭਾ ਦਾ ਸਾਹਿਤਿਕ ਦੌਰ ਚੱਲਿਆ ਅਤੇ ਬਰਖਾਸਤ ਹੋ ਗਈ। ਜੋੜੇ ਚੱਕ ਨੇ ਬੱਸ ਸਟੈਂਡ 'ਤੇ ਜਾ ਕੇ ਬੱਸ 'ਚ ਬੈਠ ਕੇ ਆਪਣੀ ਜੇਬ 'ਚੋਂ ਪੈੱਨ ਕੱਢਿਆ ਅਤੇ ਟੋਟੇ ਕਰਕੇ ਬਾਹਰ ਸੁੱਟ ਦਿੱਤਾ ਅਤੇ ਬੁੜਬੜਾਇਆ, ਕਿਸੇ ਕੰਜਰ ਨੇ ਮੇਰੀ ਹਮਾਇਤ ਨਹੀਂ ਕੀਤੀ, ਸਾਰੇ ਸੜਕਨਾਮਾ ਬਣੇ ਬੈਠੇ ਹੈ। ਉਹਨੂੰ ਨਹੀਂ ਪਤਾ ਸੀ ਕਿ ਉਹਦੀ ਪਿਛਲੀ ਸੀਟ 'ਤੇ ਪ੍ਰਧਾਨ ਸ਼ੇਰ ਸਿੰਘ ਡਰਪੋਕ ਬੈਠੇ ਹੈ। ਪ੍ਰਧਾਨ ਨੇ ਉਹਨੂੰ ਪੈੱਨ ਸੁੱਟਦੇ ਨੂੰ ਅਤੇ ਲੇਖਕਾਂ ਨੂੰ ਗਾਲਾਂ ਕੱਢਦੇ ਨੂੰ ਸੁਣ ਲਿਆ ਸੀ। ਉਹਨੇ ਜੋੜੇ ਚੱਕ ਦਾ ਮੋਢਾ ਹਲੂਣ ਕੇ ਪੁੱਛਿਆ, ਬਾਈ ਜੀ, ਤੁਸੀਂ ਪੈੱਨ ਤੋੜ ਕੇ ਕਿਉਂ ਸੁੱਟ ਦਿੱਤਾ? ਇੰਨਾ ਜਜ਼ਬਾਤ 'ਚ ਨਹੀਂ ਆਈਦਾ ਹੁੰਦਾ? ਇਹ ਸਾਹਿਤ ਸਭਾਵਾਂ ਤਾਂ ਲੇਖਕਾਂ ਲਈ ਐਸੀ ਸਾਣ ਹਨ ਜਿਹਦੇ ਚੰਡੇ ਲੇਖਕ ਬੁਲੰਦੀਆਂ ਛੂ ਗਏ ਹਨ। ਲੇਖਕ ਦੀ ਰਚਨਾ 'ਤੇ ਜਿੰਨੀ ਆਲੋਚਨਾ 'ਤੇ ਬਹਿਸ ਹੋਏਗੀ ਉਨਾ ਹੀ ਉਹ ਸਫਲ ਲਿਖਾਰੀ ਬਣੇਗਾ। ਕੀ ਤੁਸੀਂ ਨਾਵਲ ਸ਼ੁਰੂ ਕਰਨ ਤੋਂ ਪਹਿਲਾਂ ਨਾਨਕ ਸਿੰਘ, ਜਸਵੰਤ ਕਮਲ, ਰਾਮ ਸਰੂਪ ਅਣਖੀ, ਗੁਰਦਿਆਲ ਸਿੰਘ ਅਤੇ ਬਲਦੇਵ ਸੜਕਨਾਮੇ ਨੂੰ ਪੜ੍ਹਿਆ? ਜੇ ਨਹੀਂ ਤਾਂ ਜ਼ਰੂਰ ਪੜ੍ਹੋ।
बाकी अपना नाम जोड़े चक तो बदल के जोड़े रख कर लो। जोड़े चक नूं अपनी घट सोचनी दा एहसास होया ते सीट तो उठ के बाहरों टुटिया पैन चुक के मत्थे नूं लाया ते बोलिया, प्रधान डरपोक शेर जी, मैं तुहाडे नाल सहमत हाँ। हुण नहीं मैं घबराउंदा किसे गल्लों, हुण मैं सारे वड्डे लेखकां दीआं किताबां पढ़ांगा ते फिर कविता कहानी राहीं हुंदा होया नॉवल बारे सोचांगा। भावें 30 साल लग जाण, मैं टुटे पैन नूं जोड़ांगा, रचनावां लिख के आलोचकां दी गर्दन मरोड़ांगा। धन्यवाद। अगला हासरस लेखक है, हासरस लेख है, किले ते खड़ा लख दा। पिंड दी सथ विच रोज कई बजुर्ग धूनी सेकदे हुए गल्लां च मस्त सन। पिंड दे फजू तेली तो गल्लां शुरू हो के अमरीका, जापान, कनेडा, इराक, ईरान तो हुंदियां हुईयां सरदारे दे मुंडे तीरथ ते आके रुक गईयां। तीरथ हुणे चिट्टे रंग दी ऑल्टो कार ते उहनां कोल दी लंघिया सी। उहनूं कार च कोट पैंट पाई ते चिट्टे रंग दी ठाठी नाल मूंह बन्नी बैठा वेख के मगर अड्डी चक्कां दे तां मूंह अड्डिया ही रहि गया। बई जिंदगी तां इस मुंडे दी है, इदों सुरख कोई होर हो है, किन्नी टौर है बई जवान दी। कोलों दी बचना फौजी सण दीआं सीखणियां भांदा बोलिया, हाँ मगरा दस दे है, ये मुंडा तो किसी शहर रहिंदा है, नौकरी नाकरी करता हो किते, पिंड तो कदे कदाई गेड़ा मारदा है। यार ताया, ये कदे स्कूल कॉलेज पढ़ता तो वेख्या नहीं, पता नहीं कदों BA MA पास कर गया। इहदा प्यो सरदारा तो सारी उम्र लोगों के मंजे पीढ़ियां ही टोकदा मर गया। मक्खण सिंह दाने चब ने, मक्की दे दाने चबदे हुए ने, मुठ भर के बचने फौजी नूं फड़ाउंदिआं आख्या, ਲੈ ਮੱਖਣ ਸਿਆਂ ਤੂੰ ਸਾਡੇ ਵਾਲੇ ਘੁੱਗੂ ਜੇ ਨੂੰ ਵੇਖ ਲੈ, ਡੰਗਰਾਂ ਵਾਂਗ ਟੱਪ ਟੱਪ ਵੱਜਦਾ ਫਿਰਦਾ ਹੈ BA ਪਾਸ ਕਰਕੇ। ਜੇ ਕਿਸੇ ਕੰਮ ਨੂੰ ਕਹੀਏ ਤਾਂ ਸੂਈ ਕੁੱਤੀ ਵਾਂਗ ਖਾਣ ਨੂੰ ਪੈਂਦਾ ਹੈ, ਇਹ ਸਰਦਾਰੇ ਦੇ ਮੁੰਡੇ ਦੀ ਰੀਸ ਕਿੱਥੋਂ ਕਰ ਲੂ। ਸਰਦਾਰੇ ਦਾ ਛੋਟਾ ਭਰਾ ਨਾਜਰ ਜਿਹੜਾ ਨੇੜ ਪਏ ਖੁੰਡ 'ਤੇ ਬੈਠਾ ਖੇਸ ਦੇ ਬੰਬਲ ਵੱਟੀ ਜਾਂਦਾ ਸੀ, ਇਹਨਾਂ ਸਾਰਿਆਂ ਦੀਆਂ ਗੱਲਾਂ ਕੰਨ ਲਾ ਕੇ ਸੁਣੀ ਜਾਂਦਾ ਸੀ। ਭੁੱਤਰੇ ਹੋਏ ਵੜ੍ਹ ਕੇ ਵਾਂਗ ਬਜ਼ੁਰਗਾਂ ਦੇ ਵਿਚਾਲੇ ਆ ਗਿਆ ਅਤੇ ਉੱਚੀ ਆਵਾਜ਼ 'ਚ ਬੋਲਿਆ, ਕੋਈ ਤੁਸੀਂ ਰਹਿੰਦੇ ਕਿਹੜੇ ਪਰਦੇਸਾਂ 'ਚੋਂ, ਇੱਥੇ ਧੂਣੀ 'ਤੇ ਬੈਠਣ ਵਾਲੇ ਹੀ ਹੋ, ਪਿੰਡ 'ਚ ਕੀ ਹੋ ਰਿਹਾ, ਕਿਹੜੇ ਚੰਦ ਚੜ੍ਹ ਰਹੇ ਹਨ, ਤੁਹਾਡੇ ਫਰਿਸ਼ਤੇ ਜਾਣਨ। ਸਾਡੇ ਵਾਲੇ ਤੀਰਥੇ ਨੂੰ ਕਾਰ 'ਚ ਕੋਟ ਪੈਂਟ ਪਾਈ ਬੈਠਾ ਵੇਖ ਕੇ ਸਾਰਿਆਂ ਨੇ ਉਹਦੀਆਂ ਤਰੀਫਾਂ ਦੇ ਪੁਲ ਬੰਨ੍ਹਤੇ। ਉਹ ਇਹ ਤਾਸ਼ ਖੇਡਣ ਵਾਲਿਆਂ ਅਤੇ ਸੱਥ 'ਚ ਬੈਠੇ ਬਾਬਿਆਂ ਨੂੰ ਤਾਂ ਪਿੰਡ ਦੇ ਹਰ ਬੰਦੇ ਬੁੜੀ ਦੀ ਨਾੜ ਦਾ ਪਤਾ, ਭਾਵ ਮੰਦ ਚੰਗ ਦਾ ਪਤਾ ਹੁੰਦਾ। ਲੈ ਸੁਣ ਲਓ ਫਿਰ, ਇਹ ਨਾ ਆਖਣਾ ਕਿ ਸ਼ਰੀਕ ਲਾਵੇ ਲੀਕ, ਮੇਰੇ ਭਰਾ ਸਰਦਾਰੇ ਕੋਲ 5 ਘੁਮਾ ਸੀ ਜ਼ਮੀਨ, ਝੋਟੇ ਦੇ ਸਿਰ ਅਰਗੀ, ਉਹ ਵੀ ਨਿਆਈ ਦੀ, ਭਾਵੇਂ ਉਹ ਕੰਮ ਕਰਨ ਲੱਗਾ ਮਾਵਾ ਖਾਂਦਾ ਸੀ, ਪਰ ਸ਼ੇਰ ਬੱਗੇ ਨੇ ਮਰਲਾ ਜ਼ਮੀਨ ਨਹੀਂ ਵੇਚੀ, ਬਥੇਰੀਆਂ ਤੰਗੀਆਂ ਤੁਰਸ਼ੀਆਂ ਕੱਟੀਆਂ, ਪਰ ਜ਼ਮੀਨ ਨੂੰ ਆਪਣੀ ਮਾਂ ਸਮਝ ਕੇ ਛਾਤੀ ਨਾਲ ਲਾਈ ਰੱਖੀ ਸੀ। ਜਦ ਉਹ ਬਿਨਾਂ ਇਲਾਜੋਂ ਕੂਚ ਕਰ ਗਿਆ ਤਾਂ ਇਸ ਸੂਰਮੇ ਪੁੱਤ ਨੇ ਉਹਦਾ ਸੇਵਾ ਠੰਡਾ ਨਹੀਂ ਹੋਣ ਦਿੱਤਾ ਅਤੇ ਜ਼ਮੀਨ ਦਾ ਬਿਆਨਾ ਫੜ ਲਿਆ, ਅਖੇ ਬਾਪੂ ਦੇ ਮਰਨੇ 'ਤੇ ਵੱਡਾ ਇਕੱਠ ਕਰਨਾ। ਜਿਉਂਦੇ ਜੀ ਉਹਦੀ ਬਾਤ ਨਹੀਂ ਪੁੱਛੀ, ਤੁਸੀਂ ਵੇਖ ਲਿਓ, ਇਹਨੇ ਸਾਲੋਂ ਅੰਦਰ ਅੰਦਰ 5 ਘੁਮਾਂ ਨੂੰ ਫੂਕ ਮਾਰ ਦੇਣੀ ਹੈ। ਹੁਣ ਉਹ ਕਾਰਾਂ 'ਤੇ ਚੜ੍ਹੇ ਨਾ ਤਾਂ ਹੋਰ ਕੀ ਕਰੇ, ਇਹ ਨੌਕਰੀ ਨਾਕਰੀ ਕੋਈ ਨਹੀਂ ਕਰਦਾ, ਮੋਹਾਲੀ ਰਹਿੰਦਾ ਕਿਰਾਏ ਦੇ ਮਕਾਨ 'ਚ, ਅਤੇ ਪੇਸ਼ਾ ਇਹਦਾ ਅਵਾਰਾਗਰਦੀ ਅਤੇ ਪਤਾ ਨਹੀਂ ਹੋਰ ਕੀ ਕੀ ਗੁੱਲ ਖਿਲਾਉਂਦਾ ਇੱਥੇ, ਹੋਰ 4 ਦਿਨਾਂ ਨੂੰ ਜਬਕਦਾ ਵਿਖਾ ਦੂੰ ਇੱਥੇ। ਇੰਨੀ ਆ ਕੇ ਨਾਜ਼ਰ ਰੋਣ ਲੱਗ ਪਿਆ। ਅੱਛਾ ਆਹ ਗੱਲ ਆ, ਅਸੀਂ ਤਾਂ ਕੁਛ ਹੋਰ ਹੀ ਸੋਚੀ ਬੈਠੇ ਸੀ, ਇਹ ਤਾਂ ਫਿਰ ਕਿੱਲੇ 'ਤੇ ਖੜ੍ਹਾ ਹੀ ਲੱਖਦਾ ਹੈ, ਖੁਦੋ ਫਰੋਲੀਏ ਤਾਂ ਵਿੱਚੋਂ ਲੀਰਾਂ ਹੀ ਨਿਕਲਣਗੀਆਂ, ਆਪਾਂ ਤਾਂ ਫਿਰ ਇਹ ਤੋਂ 100 ਗੁਣਾ ਚੰਗੇ ਹਾਂ, ਘਰੋਂ 2-2 ਮੰਨੀਆਂ ਛੱਕ ਕੇ ਸੱਥ 'ਚ ਆ ਜਾਈਦਾ। ਨਾ ਹੈ ਨਾ ਖੈ ਖੈ, ਨੱਥੂ ਦਰਜੀ ਨੇ ਪ੍ਰੇਮ ਸਿੰਘ ਝੋਟੇ ਕੁੱਟ ਨੂੰ ਕਿਹਾ, ਚਲੋ ਆਪਾਂ ਇਹ ਤੋਂ ਕੀ ਲੈਣਾ, ਤੂੰ ਗੱਲ ਸੁਣਾ, ਜਦੋਂ ਮੇਰੂ ਜੁੰਡਲਾਂ ਦੇ ਨੂੰ ਬੋਤੇ ਨੇ ਵੱਢਿਆ ਸੀ, ਹਲਚਲੇ ਵੇਲੇ ਮੱਖਣ ਸਿੰਘ ਦੀ ਝੋਲੀ 'ਚ ਦਾਣੇ ਮੁੱਕ ਗਏ ਸੀ, ਉਹਨੇ ਨੱਥੂ ਦਰਜੀ ਦੇ ਹੁੱਜ ਮਾਰੇ। ਧੰਨਵਾਦ। ਅਗਲਾ ਹਾਸਰਸ ਲੇਖ ਹੈ, ਚੋਣ ਟਿਕਟ ਬਨਾਮ ਗਿੱਦੜ ਸਿੰਘੀ। ਡੈਡੀ ਜੀ ਆ ਹਰ ਰੋਜ਼ ਹੀ ਅਖਬਾਰਾਂ ਅਤੇ TV ਵਿੱਚ ਟਿਕਟਾਂ ਲੈਣ ਦੇਣ ਦਾ ਕਦਰ ਰੌਲਾ ਪੈਂਦਾ ਰਹਿੰਦਾ, ਫਲਾਣੇ ਨੂੰ ਟਿਕਟ ਦੇ ਦਿੱਤੀ, ਢਿਮਕੇ ਨੂੰ ਟਿਕਟ ਨਹੀਂ ਮਿਲੀ ਅਤੇ ਉਹ ਗਿਰਗਿਟ ਦੇ ਰੰਗ ਬਦਲਣ ਵਾਂਗ ਪਾਰਟੀ ਬਦਲ ਗਿਆ, ਅਮਕਾ ਉੱਠ ਦੇ ਬੁੱਲਮ ਵਾਂਗ
ਟਿਕਟ ਨੂੰ ਉਡੀਕਦਾ ਰਹੂ ਕੰਡਕਟਰ ਇੰਨਾ, ਇਹਨਾਂ ਨੂੰ ਟਿਕਟ ਕਿਉਂ ਨਹੀਂ ਦਿੰਦਾ? ਪੈਸੇ ਦੇਣ ਤੇ ਟਿਕਟ ਲੈਣ, ਭਾਵੇਂ ਦਿੱਲੀ ਕਲਕੱਤੇ ਦਾ ਲੈ ਲੈਣ। 8 ਸਾਲ ਦੇ ਪ੍ਰਿੰਸ ਨੇ ਆਪਣੇ ਦਾਦੇ ਬਲਵੰਤ ਸਿੰਘ ਨੂੰ ਪੁੱਛਿਆ। ਬਲਵੰਤ ਸਿੰਘ ਜੋ ਕਿ ਆਪਣੇ ਘਰ ਦੇ ਬਿਜਲੀ ਦੇ ਮੀਟਰ ਬਾਰੇ ਸੋਚ ਰਿਹਾ ਸੀ, ਜਿਹਨੂੰ 20,000 ਦਾ ਬਿੱਲ ਨਾ ਦੇ ਸਕਣ ਕਰਕੇ ਬਿਜਲੀ ਵਾਲੇ ਲਾਹ ਕੇ ਲੈ ਗਏ ਸਨ, ਉਹ ਆਪਣੇ ਮਾਸੂਮ ਤੇ ਅਣਭੋਲ ਪੋਤੇ ਨੂੰ ਕਹਿਣ ਲੱਗਾ, ਬੇਟੇ ਇਹ ਬੱਸ ਦੀਆਂ ਟਿਕਟਾਂ ਦੀ ਗੱਲ ਨਹੀਂ, ਨਾ ਹੀ ਡਾਕ ਦੀਆਂ, ਨਾ ਰੇਲ ਗੱਡੀ ਦੀਆਂ ਸਿਨਮੇ ਦੀਆਂ, ਤੇ ਨਾ ਹੀ ਹਵਾਈ ਜਹਾਜ਼ ਦੀਆਂ ਟਿਕਟਾਂ ਦੀ ਗੱਲ ਹੈ, ਜਿਨ੍ਹਾਂ ਨਾਲ 1-2 ਘੰਟੇ ਤੋਂ ਲੈ ਕੇ 3-4 ਦਿਨ ਦਾ ਸਫ਼ਰ ਹੋ ਸਕਦਾ ਹੈ। ਬੇਟੇ ਜਿਸ ਟਿਕਟ ਦੀ ਇਹ ਲੋਕ ਗੱਲ ਕਰਦੇ ਨੇ, ਉਹ ਤਾਂ 5 ਸਾਲ ਦੇ ਲੰਬੇ ਸਫ਼ਰ ਦੀ ਟਿਕਟ ਹੈ। ਇਹ ਟਿਕਟ ਜਿਹਨੂੰ ਇੱਕ ਵਾਰ ਮਿਲ ਜਾਏ, ਉਹਦੀ ਸਮਝੋ ਲਾਟਰੀ ਲੱਗ ਗਈ ਅਤੇ ਪੁੱਤਾਂ ਪੋਤਰਿਆਂ ਦੀਆਂ ਰੋਟੀਆਂ ਬਣ ਗਈਆਂ। ਇਹ ਟਿਕਟਾਂ ਰਾਜਸੀ ਪਾਰਟੀਆਂ ਦੇ ਪ੍ਰਧਾਨ ਦਿੰਦੇ ਨੇ ਅਤੇ ਆਪਣੇ ਪੁੱਤਾਂ ਚਹੇਤਿਆਂ ਨੂੰ, ਰਿਸ਼ਤੇਦਾਰਾਂ ਨੂੰ, ਜਿਨ੍ਹਾਂ ਨੇ 5 ਸਾਲ ਲੋਕਾਂ ਦੀਆਂ ਆਸਾਂ ਦਾ ਖੂਨ ਕਰਨਾ ਹੁੰਦਾ ਅਤੇ ਆਪਣੀਆਂ ਫੈਕਟਰੀਆਂ, ਸ਼ੈਲਰ ਅਤੇ 5-ਤਾਰਾ ਹੋਟਲ ਬਣਾਉਣੇ ਹੁੰਦੇ ਆ। ਇੱਕ ਵਾਰ ਟਿਕਟ ਮਿਲ ਗਈ, ਸਮਝੋ ਸਵਰਗ ਦੇ ਦਰਵਾਜ਼ੇ ਖੁੱਲ੍ਹ ਗਏ। ਥੋੜ੍ਹਾ ਜਿਹਾ ਜ਼ੋਰ ਲਾਉਣਾ ਪੈਂਦਾ ਅਤੇ ਲੋਕਾਂ ਨੂੰ ਸ਼ਰਾਬ ਦੇ ਦਰਿਆ ਵਗਾ ਕੇ, ਭੁੱਕੀ ਵੰਡ ਕੇ ਅਤੇ ਥੋੜ੍ਹਾ ਨਕਦ ਨਰੈਣ ਦੇ ਕੇ ਅਤੇ ਹੋਰ ਕਈ ਤਰ੍ਹਾਂ ਦੇ ਢੰਗ ਤਰੀਕੇ ਵਰਤ ਕੇ ਮੂਰਖ ਬਣਾ ਕੇ ਹੋਰ 2-4 ਦਿਨਾਂ ਨੂੰ ਵੇਖ ਲੈ। ਇਹ ਬਰਸਾਤੀ ਡੱਡੂਆਂ ਵਾਂਗ ਪਿੰਡਾਂ 'ਚ ਆਉਣਗੇ, ਮਿੰਨਤਾਂ ਤਰਲੇ ਪਾਉਣਗੇ, ਪੈਰੀਂ ਹੱਥ ਲਾਉਣਗੇ, ਸਬਜ ਬਾਗ ਵਿਖਾਉਣਗੇ, ਲੋਕਾਂ ਦੇ ਗੁਣ ਗਾਉਣਗੇ, ਰੁੱਸਿਆਂ ਨੂੰ ਮਨਾਉਣਗੇ ਕਿ ਬਾਪੂ ਚਾਚਾ ਜੀ ਸਾਨੂੰ ਵੋਟ ਪਾਇਓ, ਅਸੀਂ ਤੁਹਾਡੀ ਗਰੀਬੀ ਦੂਰ ਕਰਾਂਗੇ, ਬੇਰੁਜ਼ਗਾਰਾਂ ਨੂੰ ਨੌਕਰੀਆਂ ਦੇਵਾਂਗੇ, ਬੁਢੇਪਾ ਪੈਨਸ਼ਨ ਤਿੱਗਣੀ ਕਰ ਦਿਆਂਗੇ। ਪਰ ਜ਼ਿਆਦੇ ਲੋਕ ਜਿੱਤ ਜਾਣਗੇ, ਸਰਕਾਰ ਬਣਾ ਕੇ ਚੰਡੀਗੜ੍ਹ ਦਿੱਲੀ ਬਹਿ ਜਾਣਗੇ, 4-4 ਲੱਖ ਚਪੜਾਸੀ ਦੀ ਨੌਕਰੀ ਦਾ ਲੈਣਗੇ, ਆਪਣੇ ਕੁਨਬੇ ਪਾਲਣਗੇ ਅਤੇ ਲੋਕਾਂ ਨੂੰ ਉਂਗਲਾਂ 'ਤੇ ਨਚਾਉਣਗੇ। ਕਾਤਲਾਂ, ਚੋਰਾਂ, ਡਾਕੂਆਂ, ਲੁਟੇਰਿਆਂ ਤੋਂ ਰਿਸ਼ਵਤਾਂ ਲੈ ਕੇ ਕੇਸ ਬਣਨ ਤੋਂ ਪਹਿਲਾਂ ਛੁਡਾਉਣਗੇ, ਗਰੀਬੀ ਲੁੱਟ ਘਸੁੱਟ ਗੁੰਡਾਗਰਦੀ ਵਧਾਉਣਗੇ। ਬਸ ਦਾਦਾ ਜੀ ਬਸ, ਇਹ ਤਾਂ ਟਿਕਟਾਂ ਨਾ ਹੋਈਆਂ, ਸਗੋਂ ਗਿੱਦੜ ਸਿੰਘੀ ਹੋਈ ਜੋ ਭਿਖਾਰੀਆਂ ਤੋਂ ਰਾਜੇ ਰਾਣੇ ਬਣਾ ਦਿੰਦੀ ਹੈ। ਇਹ ਆ ਕੇ ਪ੍ਰਿੰਸ ਆਪਣੀ 5ਵੀਂ ਦੀ 1.5 ਕਿਲੋ ਦੀ ਗਾਈਡ ਚੁੱਕ ਕੇ ਪੜ੍ਹਨ ਦਾ ਬਹਾਨਾ ਕਰਦਾ ਸੋਚਾਂ 'ਚ ਬਹਿ ਗਿਆ ਕਿ ਕਾਸ਼ ਇਹ ਟਿਕਟ ਮੇਰੇ ਦਾਦਾ ਜੀ ਨੂੰ ਮਿਲ ਜਾਏ ਅਤੇ ਸਾਡਾ ਘੁਣ ਖਾਧੇ ਸ਼ਤੀਰ ਦਾ ਮਕਾਨ ਇੱਕ ਆਲੀਸ਼ਾਨ ਕੋਠੀ 'ਚ ਬਦਲ ਜਾਏ ਅਤੇ ਸਾਡਾ ਬਿਜਲੀ ਦਾ ਮੀਟਰ ਦੁਬਾਰਾ ਲੱਗ ਜਾਏ। ਧੰਨਵਾਦ।